ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। From 2021, are you going to be employing non-British nationals in your business? Make sure you comply with the immigration requirements and don't get hit with a hefty fine. GLS Solicitors is led by award-winning solicitor Harjap Bhangal. GLS Solicitors, when the experts need an expert. ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਵੈਲਕਮ ਟੂ ਦ ਸ਼ੋ। ਐਂਡ ਪਹਿਲਾਂ ਤਾਂ ਵਿਸਾਖੀ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ ਹੋਣ। ਅਤੇ ਖਾਲਸਾ ਪੰਥ ਜੋ ਹੈਗੇ ਆ ਉਹਨਾਂ ਦਾ ਜਨਮ ਦਿਨ 'ਤੇ ਖਾਲਸਾ ਪੰਥ ਦੀ ਸਥਾਪਨਾ ਦੇ ਦਿਨ 'ਤੇ ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ। ਐਂਡ ਆਲਸੋ ਜੋ ਵਿਸਾਖੀ ਦੇ ਕਲਚਰਲ ਮੈਨੇ ਹੁੰਦੇ ਆ ਉਹਨਾਂ 'ਤੇ ਵੀ ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ। ਮੈਂ ਪਿਛਲੇ 3 ਹਫ਼ਤਿਆਂ ਨੇ ਮਾਫ਼ ਕਰਨਾ ਆਇਆ ਨਹੀਂ, ਬਿਕੋਜ਼ ਤੁਹਾਨੂੰ ਦੱਸ ਹੀ ਰਿਹਾ ਮੈਂ ਠੀਕ ਨਹੀਂ ਹੈਗਾ। ਥੋੜ੍ਹਾ ਮੈਨੂੰ ਹੋ ਗਿਆ ਸੀ ਵਾਇਰਸ, ਅਤੇ ਵਾਇਰਸ ਨਾਲ ਚੱਲਣਾ ਪਿਆ ਬੁਖਾਰ, ਅਤੇ ਕਮਜ਼ੋਰੀ ਪੈ ਗਈ ਲੱਤਾਂ 'ਚ, ਅੱਖਾਂ ਨਹੀਂ ਭਾਰੀਆਂ ਜਿਹੀਆਂ ਹੋ ਜਾਂਦੀਆਂ, ਸੋ ਉਹ ਵੀ ਹੋ ਗਈਆਂ ਸੀ। ਉਹ ਕੱਚੀਆਂ ਜਿਹੀਆਂ ਤੇਲੀਆਂ ਜਿਹੀਆਂ ਵਿੱਚ ਵਿਚਾਲੇ। ਪਹਿਲਾਂ ਤਾਂ ਮੈਂ ਸੋਚਿਆ ਹੁਣ ਆ ਗਿਆ ਟਾਈਮ ਜਾਂਦੇ ਨਾ ਲੱਗੀ, ਫਿਰ ਉਹ ਖੰਘ ਜਿਹੀ ਜ਼ਿਆਦੀ ਹੋਈ ਓ, ਮਤਲਬ ਇਹ 3 ਹਫ਼ਤੇ ਹੋ ਗਏ ਖੰਘ ਹੀ ਨਹੀਂ ਹਟਦੀ, ਸੁੱਕੀ ਜਿਹੀ। ਪਹਿਲਾਂ ਤਾਂ ਰੇਸ਼ਾ ਬਹੁਤ ਆਈ, ਪਹਿਲੇ 2 ਹਫ਼ਤੇ ਬਹੁਤ ਰੇਸ਼ ਆਈ ਜੀ, ਪੁੱਛੋ ਨਾ ਜੀ। ਮੈਂ ਟਿਸ਼ੂ ਮੰਗਾਤੇ ਦਫ਼ਤਰ ਦੇ ਘਰ ਦੇ, ਅਤੇ ਉਹ ਕਹਿੰਦੇ ਹੁਣ ਉੱਦਾਂ ਹੀ ਬਸ ਟੌਲਟ 'ਚ ਥੁੱਕੀ ਆ, ਅਤੇ ਸਾਰਾ ਕੁਛ ਤਕਰੀਬਨ ਹੁਣ ਠੀਕ ਆ। ਹੁਣ ਖੰਘ ਨਹੀਂ ਹਟਦੀ, 3-4 ਹਫ਼ਤੇ ਹੋ ਗਏ। ਸੋ ਹਜੇ ਵੀ ਮੈਂ ਪੂਰੀ ਤਰ੍ਹਾਂ ਠੀਕ ਨਹੀਂ ਹੈਗਾ। ਈਵਨ ਮੈਂ 1 ਹਫ਼ਤੇ ਮੇਰੇ ਤੋਂ ਬਰਮਿੰਘਮ ਨਹੀਂ ਜਾ ਹੋਇਆ, ਨਹੀਂ ਤਾਂ ਮੈਂ ਕਦੇ ਬਰਮਿੰਘਮ ਮਿਸ ਨਹੀਂ ਕੀਤਾ ਸੀਗਾ। ਸੋ ਇੰਨਾ ਮਤਲਬ ਕਿ ਸਿਹਤ ਖਰਾਬ ਸੀ। ਸੋ ਸਿਹਤ ਡਾਊਨ ਹੋਣ ਕਰਕੇ ਮੈਂ ਆਇਆ ਨਹੀਂ, ਪਰ ਮੈਂ ਸੋਚਿਆ ਚਲੋ ਅੱਜ ਵਿਸਾਖੀ ਆ ਤਾਂ ਅੱਜ ਆਪਾਂ ਵਧਾਈਆਂ ਦੇ ਦਿੰਦੇ ਹਾਂ। ਨਾਲੇ ਜੋ ਲੇਟੈਸਟ ਪਿਛਲੇ 3-4 ਹਫ਼ਤੇ ਤੋਂ ਹੋ ਰਿਹਾ ਉਹਦੇ ਬਾਰੇ ਆਪਾਂ ਚਾਨਣਾ ਪਾ ਦਿੰਦੇ ਹਾਂ ਜੀ ਕਿ ਕੀ ਹੋਇਆ ਕੀ ਨਹੀਂ। ਸੋ ਇੱਕ ਤੁਸੀਂ ਸੁਣਿਆ ਹੋਣਾ ਕਿ ਮਾਈਗ੍ਰੇਸ਼ਨ ਬਿੱਲ, ਜਿਹਦੇ ਬਾਬਤ ਮੈਂ ਕਾਫੀ TV 'ਤੇ ਵੀ ਆਉਂਦਾ ਰਿਹਾ, ਸਕਾਈ, BBC ਵਗੈਰਾ, GB ਨਿਊਜ਼, ਟੋਕ TV 'ਤੇ ਆਉਂਦਾ ਰਿਹਾ। ਉਹਨਾਂ ਬਾਰੇ ਗੱਲ ਕਰਦਾ ਸੀ ਕਿ ਉਹ ਅਕਸਰ ਉਹ ਮੇਰੀ ਰਾਏ ਪੁੱਛਣਾ ਚਾਹੁੰਦੇ ਸੀ ਇਸ ਚੀਜ਼ਾਂ ਬਾਰੇ। ਅਤੇ ਇਸ ਫੀਲਡ ਦੇ ਹੋਣ ਨਾਤੇ ਫਿਰ ਆਪਾਂ ਨੂੰ ਜਾਣਾ ਪੈਂਦਾ ਜੀ, ਰਾਏ ਦੇਣੀ ਪੈਂਦੀ ਹੈ। ਸੋ ਨਵਾਂ ਜੋ ਬਿੱਲ ਇਹਨਾਂ ਨੇ ਪਾਸ ਕੀਤਾ ਉਹਦੇ ਵਿੱਚ ਕੀ ਕੀ ਇਹਨਾਂ ਨੇ ਕੀਤਾ, ਕੀ ਕੀ ਨਹੀਂ। ਪਹਿਲਾਂ ਤਾਂ ਜੀ ਇਹਨਾਂ ਨੇ ਜੋ ਹੈਗਾ ਆ ਕਾਫੀ ਕੁਛ ਇਹਨਾਂ ਨੇ ਚੇਂਜ ਕਰ ਦਿੱਤਾ, ਖਾਸ ਤੌਰ 'ਤੇ ਜ਼ਿਆਦਾ ਅਸਾਈਲਮ ਸੀਕਰਾਂ ਬਾਰੇ। ਸੋ ਜਿਹੜੇ ਲੋਕ ਅਸਾਈਲਮ ਲੈਂਦੇ ਆ ਜੀ ਉਹਨਾਂ ਬਾਰੇ ਇਹਨਾਂ ਨੇ ਕਾਫੀ ਕੁਛ ਚੇਂਜ ਕੀਤਾ। ਉਹ ਇਹ ਕੀਤਾ ਜੀ ਕਿ ਆਉਂਦਿਆਂ ਨੂੰ ਹੁਣ ਜਿਹੜਾ ਅਸਾਈਲਮ ਮੰਗੇਗਾ ਜੀ ਉਹਨੂੰ ਇਹਨਾਂ ਨੇ 28 ਦਿਨ ਬਿਨਾਂ ਜ਼ਮਾਨਤ ਤੋਂ ਅੰਦਰ ਰੱਖਣਾ। ਸੋ 28 ਦਿਨ ਇਹ ਤੁਹਾਨੂੰ ਬਿਨਾਂ ਜ਼ਮਾਨਤ ਤੋਂ ਰੱਖ ਸਕਦੇ ਆ, ਤੁਸੀਂ ਅਪਲਾਈ ਵੀ ਨਹੀਂ ਕਰ ਸਕਦੇ ਜ਼ਮਾਨਤ ਲਈ। ਫਿਰ ਇਹ ਤੁਹਾਨੂੰ ਉਹਦੇ ਵਿੱਚ ਫਾਸਟ ਟਰੈਕ ਕਰ ਸਕਦੇ ਤੁਹਾਡੀ ਅਸਾਈਲਮ ਕਲੇਮ ਨੂੰ, ਮਤਲਬ ਤੁਹਾਡੀ ਕਲੇਮ ਨੂੰ ਹਾਂ ਨਾ ਕਰ ਸਕਦੇ ਆ। ਨਾ ਹੀ ਕਰਨਾ ਇਹਨਾਂ ਨੇ, ਹੋਰ ਕੀ ਕਰਨਾ, ਹਾਂ ਤਾਂ ਘੱਟੇ ਹੀ ਕਰਦੇ ਆ। ਸੋ ਇਹਨਾਂ ਨੇ ਖਾਸ ਤੌਰ 'ਤੇ ਸਾਡੇ ਮੁਲਕਾਂ ਨੂੰ। ਤਾਂ ਫਿਰ ਇਹਨਾਂ ਨੇ ਤੁਹਾਨੂੰ ਰਵਾਂਡਾ ਭੇਜਣਾ। ਤੁਸੀਂ ਦੇਖਿਆ ਹੋਣਾ ਸੁਐਲਾ ਬਰਾਵਮਨ ਰਵਾਂਡਾ ਗਈ ਸੀ, ਅਤੇ ਉੱਥੇ ਬਣ ਰਹੇ ਘਰ ਜੀ ਕਾਫੀ ਬੜੀ ਸਪੀਡਾਂ ਨਾਲ ਉਹਨਾਂ ਨੇ ਖੜ੍ਹੇ ਕੀਤੇ ਹੋ, ਤਾਂ ਉਹਦੇ ਵਿੱਚ ਕਈ ਹਜ਼ਾਰਾਂ ਦੀ ਕਪੈਸਿਟੀ ਇਹਨਾਂ ਨੇ ਬਣਾ ਚੁੱਕੇ ਆ। ਸੋ ਹਾਲੇ ਕਿ ਕੋਈ ਵੀ ਹਾਲੇ ਇੱਕ ਬੰਦਾ ਗਿਆ ਨਹੀਂ ਉੱਥੇ, ਕਿਉਂਕਿ ਚੈਲੰਜ ਚੱਲ ਰਹੀ ਹੈ ਸਕੀਮ ਨੂੰ। ਬਟ ਇਹਨਾਂ ਨੇ ਲੇਟੈਸਟ ਕੇਸ ਜੋ ਸੀਗਾ ਹੋਮ ਆਫਿਸ ਜਿੱਤ ਗਈ ਸੀਗੀ ਰਵਾਂਡਾ ਵਾਲਾ। ਸੋ ਇਹਨਾਂ ਨੇ ਉਹ ਸਕੀਮ ਜੋ ਹੈਗੀ ਆ ਸਿਰੇ ਚੜਾਉਣੀ ਹੈ। ਇਹਨਾਂ ਦਾ ਅਗਲੇ ਇਲੈਕਸ਼ਨ ਤੋਂ ਪਹਿਲਾਂ 24 ਤੋਂ ਪਹਿਲਾਂ ਇਹਨਾਂ ਦਾ ਇਹ ਦਾਅਵਾ ਹੈਗਾ ਆ। ਫਿਰ ਇਹਨਾਂ ਨੇ ਜੋ ਕੁਛ ਸ਼ਿਪਾਂ ਖਰੀਦੀਆਂ ਹੈਗੀਆਂ ਜੀ ਪੁਰਾਣੀਆਂ, ਜਿਹੜੀਆਂ ਉੱਥੇ ਹੁਣ ਕਰੂਜ਼ ਵਾਲੀਆਂ ਨਹੀਂ ਚੱਲਦੀਆਂ, ਬਾਰਜ ਨਹੀਂ ਚੱਲਦੇ, ਉਹਨਾਂ ਵਿੱਚ ਇਹਨਾਂ ਨੇ ਕਮਰੇ ਬਣਾ ਕੇ ਜੀ ਇਹ ਵੀ ਕਿਹਾ ਕਿ ਆਪਾਂ ਸ਼ਿਪ 'ਤੇ ਵੀ ਰੱਖਿਆ ਕਰਨੇ ਆ। ਸੋ ਇੱਕ ਸ਼ਿਪ 'ਤੇ ਇਹਨਾਂ ਨੇ ਦਿਖਾ ਲਈ ਆ 500 ਬੰਦਿਆਂ ਦੀ ਜਗ੍ਹਾ ਉੱਥੇ, ਅਤੇ ਉਹ ਸ਼ਿਪ ਵਿੱਚ ਹੀ ਰੱਖਿਆ ਕਰੂਗੇ ਅਸਾਈਲਮ ਸੀਕਰਾਂ ਨੂੰ। ਸੋ ਆਹ ਜੀ ਜੋ ਇਹਨਾਂ ਨੇ ਹੈਗਾ ਪਹਿਲੀ ਸਕੀਮ ਜੋ ਹੈਗੀ ਆ ਇਹਨਾਂ ਦੀ, ਇਟਸ ਵਾਟ ਦੇ ਗੋਨਾ ਡੂ, ਦੈਟਸ ਦ ਇਲੀਗਲ ਮਾਈਗ੍ਰੇਸ਼ਨ ਬਿੱਲ ਦੇ ਵਿੱਚ ਉਹ ਇਹਨਾਂ ਨੇ ਇਹ ਕਰ ਰਹੇ ਹੈਗੇ ਆ। ਸੋ ਇਹ ਜੋ ਹੈਗਾ ਜੀ ਇਹਨਾਂ ਨੇ ਪਾਰਲੀਮੈਂਟ ਵਿੱਚੋਂ ਲੰਘਾਤਾ ਜੀ। ਹਾਲੇ ਪਰ ਇਹ ਜਾਣਾ ਆ ਹਾਊਸ ਆਫ ਲੋਰਡ ਦੇ ਵਿੱਚ,
ਤੇ ਹੱਲੇ ਇਹਦੇ ਬਾਬਤ ਥੋੜ੍ਹੇ ਚੇਂਜਸ ਵੀ ਹੋ ਸਕਦੇ ਆ। ਇਹਨਾਂ ਨੇ ਬੇਸਿਕਲੀ ਹੁਣ ਜਿਹੜੇ ਲੋਕ ਇੱਥੇ ਅਸਾਈਲਮ ਮੰਗਦੇ ਆ ਉਹਨਾਂ ਲਈ ਹਾਰਡ ਬਣਾ ਦੇਣਾ ਅਸਾਈਲਮ ਲੈਣ ਲਈ, ਉਹਨਾਂ ਲਈ ਡਿਟਰੈਂਟ ਬਣਾਉਣ ਦੇ ਉਹ ਆ ਕਿ ਲੋਕ ਇੱਥੇ ਆ ਕੇ ਡੌਂਕੀਆਂ ਲਾ ਕੇ ਆਉਣ ਨਾ, ਕਿਉਂਕਿ ਇਹਨਾਂ ਨੂੰ ਜੋ 50,000 ਲਗਭਗ ਲੋਕ ਡੌਂਕੀ ਲਾ ਕੇ ਇੱਥੇ ਆਉਂਦੇ ਆ ਸਾਲ ਦੇ, ਉਹ ਇਹਨਾਂ ਨੂੰ ਇਸ ਵੇਲੇ ਦੁਖਣ ਦਿਓ ਆ ਅਤੇ ਖਾਸ ਤੌਰ 'ਤੇ ਉਹਨਾਂ 'ਤੇ ਖਰਚਾ ਕਾਫੀ ਹੋ ਰਿਹਾ ਇਹਨਾਂ ਦਾ। ਸੋ ਇਹ ਕਰ ਰਿਹਾ ਇਫੈਕਟਿਵਲੀ, ਕੋਸ਼ਿਸ਼ ਇਹ ਕਰ ਰਿਹਾ ਕਿ ਲੋਕਾਂ ਦੇ ਕਲੇਮ ਛੇਤੀ ਕਰਕੇ ਆਪਾਂ ਡਿਸਾਈਡ ਇਹਨਾਂ ਨੂੰ ਰਵਾਂਡਾ ਭੇਜੀਏ, ਜਾਂ ਫਿਰ ਇਹ ਬੰਦਾ ਨਹੀਂ ਰਵਾਂਡਾ ਜਾਣਾ ਚਾਹੁੰਦਾ ਕਹੂਗਾ ਮੈਨੂੰ ਆਪਣੇ ਮੁਲਕ ਹੀ ਭੇਜ ਦਿਓ। ਸੋ ਇਹਨਾਂ ਨੇ ਜੋ ਹੈਗੀ ਆ ਸਕੀਮ ਮੇਨਲੀ ਇਹਦਾ ਪਰਪਸ ਜੋ ਹੈਗਾ ਆ ਇਜ਼ ਟੂ ਡਿਟਰ ਐਂਡ ਪ੍ਰੀਵੈਂਟ ਕਿ ਕੋਈ ਇਲੀਗਲੀ ਨਾ ਇੱਥੇ ਆ ਸਕੇ। ਸੋ ਇਹਨਾਂ ਨੇ ਡਿਊਟੀ ਬਣਾਤੀ ਜੀ ਕਿ ਜਿਹੜੇ ਲੋਕ ਇੱਦਾਂ ਆਊਗੇ ਮਾਰਚ ਤੋਂ ਬਾਅਦ ਅਤੇ ਉਹਨਾਂ ਨਾਲ ਇੱਦਾਂ ਹੋਏਗਾ। ਓਕੇ, ਇਹਨਾਂ ਨੇ ਜੋ ਹੈਗੇ ਆ ਅਪੀਲਾਂ ਵੀ ਉਹ ਵੀ ਉਹਨਾਂ ਨੇ ਕਿਹਾ ਕਿ ਆਪਾਂ ਤਕਰੀਬਨ ਉਹ ਤੁਹਾਨੂੰ ਅਪੀਲ ਦਾ ਹੱਕ ਦਊਂਗੇ ਜੇ ਤੁਸੀਂ ਵਾਪਸ ਜਾਓਗੇ ਜਾਂ ਫਿਰ ਤੁਸੀਂ ਰਿਮੂਵ ਕੀਤੇ ਜਾਓਗੇ। ਦੈਟਸ ਵਾਟ ਦ ਹਾਊ ਬਿੱਲ ਵਾਜ਼ ਅਬਾਊਟ। ਇਹਦੇ ਖਿਲਾਫ ਕਾਫੀ ਰੌਲਾ ਪਿਆ, ਆਪਾਂ ਵੀ ਆਵਾਜ਼ ਉਠਾਈ ਇਹਦੇ ਖਿਲਾਫ ਕਿ ਜੀ ਇਹਨੂੰ ਨਹੀਂ ਜਾਣਾ ਚਾਹੀਦਾ, ਇਹ ਬਿੱਲ ਇਹ ਬਹੁਤ ਗਲਤ ਹੈ ਜੀ। ਤੁਸੀਂ ਕੋਈ ਆਉਂਦਾ ਪਨਾਹ ਮੰਗਦਾ ਉਹਦੀ ਕਲੇਮ ਛੇਤੀ ਡਿਸਾਈਡ ਕਰੋ, ਕਿਉਂਕਿ ਇਹਨਾਂ ਕੋਲ ਬੈਕਲੌਗ ਬਹੁਤ ਪਿਆ ਅਸਾਈਲਮ ਦਾ ਕੇਸਿਸ ਦਾ। ਇਹਨਾਂ ਕੋਲ 1,60,000 ਦੀ ਬੈਕਲੌਗ ਪਈ ਆ ਅਸਾਈਲਮ ਦੀ ਕੇਸ ਵਿੱਚ। ਇਹਨਾਂ ਨੂੰ ਸਾਲ ਤੋਂ ਜ਼ਿਆਦਾ ਹੋ ਗਿਆ ਜਿਹਨਾਂ 'ਤੇ ਫੈਸਲੇ ਨਹੀਂ ਕੀਤੇ। ਹੁਣ ਇਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਜੀ ਆਪਾਂ ਨਵੀਂ ਟੀਮ ਬਣਾ ਕੇ ਟੀਮ ਨੂੰ ਐਕਸਪੈਂਡ ਕਰਕੇ ਉਹ ਸਾਰੇ ਕੇਸ ਆਪਾਂ ਸਾਲ ਦੇ ਵਿੱਚ ਕੱਢ ਦਿੰਦੇ ਹਾਂ। ਸੋ ਦਾਅਵੇ ਇਹਨਾਂ ਵੱਲੋਂ ਬਹੁਤ ਆਏ ਆ ਕਿ ਜੀ ਖਾਸ ਤੌਰ 'ਤੇ ਇਮੀਗ੍ਰੇਸ਼ਨ 'ਤੇ ਕਿ ਜੀ ਆਪਾਂ ਇਹ ਡੌਂਕੀਆਂ ਲਾਉਣ ਵਾਲੀਆਂ ਵੋਟਾਂ ਠਾ ਦੇਣੀਆਂ, ਆਪਾਂ ਲੋਕਾਂ ਨੂੰ ਰਵਾਂਡਾ ਭੇਜਣਾ ਆ, ਆਪਾਂ ਲੋਕਾਂ ਨੂੰ ਸ਼ਿਪਾਂ 'ਤੇ ਰੱਖਣਾ ਆ, ਅਤੇ ਆਲਸੋ ਆਪਾਂ ਲੋਕਾਂ ਨੂੰ ਜ਼ਮਾਨਤ ਨਹੀਂ ਦੇਣੀ, ਐਂਡ ਆਪਾਂ ਛੇਤੀ ਕਲੇਮ ਡਿਸਾਈਡ ਕਰਨੇ ਆ। ਤੁਹਾਨੂੰ ਚੇਤਾ ਹੋਊਗਾ ਕਿ ਵੀ ਤੁਹਾਨੂੰ ਨਹੀਂ ਚੇਤਾ, ਪਰ ਜਿਹੜੇ ਲੋਕ 2000, 2001, 2, 3 'ਚ ਡੌਂਕੀ ਲਾ ਕੇ ਆਏ ਉਹਨਾਂ ਨੂੰ ਤਾਂ ਚੇਤਾ ਹੋਊਗਾ ਕਿ ਉਹ ਅੱਧਿਆਂ ਨੂੰ ਤਾਂ ਮੈਂ ਕਢਾ ਕੇ ਆਇਆ ਉੱਥੋਂ। ਕਿ ਇੱਕ ਕੈਂਪ ਹੁੰਦੀ ਸੀ ਸਾਡੀ, ਹਜੇ ਵੀ ਹੈਗੀ ਆ, ਓਕਿੰਗਟਨ ਕੈਂਬਰਿਜ ਦੇ ਵਿੱਚ। ਉੱਥੇ ਫਾਸਟ ਟਰੈਕ ਅਸਾਈਲਮ ਕੇਸ ਫੈਸਲੇ ਕੀਤੇ ਜਾਂਦੇ ਸੀ। ਉੱਥੇ ਜੇ ਬੰਦਾ ਮੰਡੇ ਆਉਂਦਾ ਸੀਗਾ ਨਾ ਡੌਂਕੀ ਲਾ ਕੇ, ਅਤੇ ਉਹਦਾ ਬੁੱਧਵਾਰੀ ਇੰਟਰਵਿਊ ਹੁੰਦਾ ਸੀ, ਉਹਦਾ ਫਰਾਈਡੇ ਡਿਸੀਜਨ ਹੁੰਦਾ ਸੀ, ਅਤੇ ਉਹਦਾ ਸਾਰਾ ਹਫਤੇ ਦੇ ਵਿੱਚ ਨਿਬੇੜ ਦਿੰਦੇ ਸੀ ਕੇਸ। ਇਹਨਾਂ ਨੇ ਇੱਕ ਉੱਦਾਂ ਦੀ ਸਿਸਟਮ ਨੂੰ ਰੀਇੰਟਰੋਡਿਊਸ ਕਰਕੇ ਲੈ ਕੇ ਆਉਣਾ ਹੈ। ਕੋਈ ਵੀ ਅਸਾਈਲਮ ਮੰਗੇ ਕਿ ਸਾਲ ਨਾ ਚੱਲੇ ਕੇਸ, ਇਹਨਾਂ ਦੇ ਕੇਸ ਛੇਤੀ ਜੋ ਹੈਗੇ ਆ ਨਿਬੜ ਜਾਣ। ਸੋ ਇਹ ਜੋ ਸੀਗਾ ਇਸ ਬਿੱਲ ਦੇ ਵਿੱਚ ਜੋ ਹੈਗਾ ਚੱਲ ਰਿਹਾ ਹੈਗਾ, ਅਤੇ ਦੇਖੋ ਜੀ ਕਿ ਇਹਨਾਂ ਦਾ ਕੁਛ ਸਿਰੇ ਚੜ੍ਹਦਾ ਜਾਂ ਨਹੀਂ ਸਿਰੇ ਚੜ੍ਹਦਾ, ਜਾਂ ਕਿਸ ਤਰ੍ਹਾਂ ਦੀ ਪੋਲਿਸੀ ਕਰਦੇ ਆ। ਵੈਸੇ ਤਾਂ ਇਹ ਇਮੀਗ੍ਰੇਸ਼ਨ ਦੁਆਲੇ ਹੋਏ ਹੋ ਆ, ਅਤੇ ਖਾਸ ਤੌਰ 'ਤੇ ਜਿਹੜੇ ਗਲਤ ਆਉਂਦੇ ਆ, ਇੱਕ ਜਿਹੜੇ ਓਵਰਸਟੇ ਹੋਏ ਹੋ ਆ ਉਹਨਾਂ ਦੁਆਲੇ ਹੁਣ ਵੀ ਇਹ ਹੋ ਗਏ ਇਸ ਮਹੀਨੇ ਅਪ੍ਰੈਲ ਦੇ ਵਿੱਚ। ਸੋ ਅਪ੍ਰੈਲ 6 ਨੂੰ ਇਹਨਾਂ ਨੇ ਜੀ ਅਨਾਊਂਸਮੈਂਟ ਕੀਤੀ ਆ ਕਿ ਜਿਹੜਾ ਸਕੀਮ ਸੀਗਾ ਕਿ ਇਹ ਬੈਂਕ ਅਕਾਊਂਟ ਬੰਦ ਕਰਦੇ ਸੀ ਨਾ ਕੱਚਿਆਂ ਦੇ, ਇਹਨਾਂ ਨੇ ਬੈਂਕ ਅਕਾਊਂਟ ਬੰਦ ਕਰਨੇ ਆ, ਜਿਨ੍ਹਾਂ ਦੇ ਵੀਜ਼ੇ ਕੈਂਸਲ ਹੋ ਗਏ ਉਹਨਾਂ ਦੇ ਬੈਂਕ ਅਕਾਊਂਟ ਬੰਦ ਹੋਣੇ, ਉਹ ਇਹਨਾਂ ਨੇ ਐਕਚੁਅਲੀ ਕੋਵਿਡ ਤੋਂ ਪਹਿਲਾਂ ਅਨਾਊਂਸ ਕੀਤਾ ਸੀਗਾ। ਫਿਰ ਕੋਵਿਡ ਆ ਗਿਆ ਅਚਾਨਕ, ਫਿਰ ਉਹਦੇ ਵਿੱਚ ਸਸਪੈਂਡ ਕੀਤਾ ਗਿਆ ਇਹਨਾਂ ਨੇ। ਹੁਣ ਇਹਨਾਂ ਨੇ 6 ਅਪ੍ਰੈਲ ਤੋਂ ਬਾਅਦ ਸ਼ੁਰੂ ਕੀਤਾ ਆ, ਔਰ ਇਹਨੂੰ ਆਪਾਂ ਗੱਲਾਂ ਨਾ ਸਮਝੀਏ ਕਿਉਂਕਿ ਪਿਛਲੇ 2 ਹਫ਼ਤਿਆਂ ਦੇ ਵਿੱਚ ਮੇਰੇ ਕੋਲ ਆਲਰੇਡੀ ਲੋਕ ਆ ਚੁੱਕੇ ਆ ਜਿਨ੍ਹਾਂ ਦੇ ਅਕਾਊਂਟ ਬੰਦ ਹੋ ਚੁੱਕੇ ਆ। ਸੋ ਜਿਨ੍ਹਾਂ ਦਾ ਵੀਜ਼ਾ ਕੈਂਸਲ ਹੋਇਆ ਜਾਂ ਓਵਰਸਟੇ ਹੋਇਆ ਵਾ, ਅਤੇ ਇਹ ਉਹਨਾਂ ਦੇ ਬੈਂਕ ਅਕਾਊਂਟ ਟਰੇਸ ਕਰਕੇ ਉਹਨਾਂ ਦੇ ਬੈਂਕ ਅਕਾਊਂਟ ਜ਼ਬਤ ਕਰ ਰਿਹਾ, ਜ਼ਬਤ ਕਰਕੇ ਬੰਦ ਕਰਕੇ ਉਹਦੇ ਵਿੱਚ ਜੋ ਪੈਸਾ ਆ ਉਹ ਫਰੀਜ਼ ਹੋ ਜਾਂਦਾ। ਉਹ ਤੁਹਾਨੂੰ ਸਾਬਤ ਕਰਨਾ ਪੈਂਦਾ ਕਿ ਤੁਹਾਡੇ ਕੋਲ ਵੀਜ਼ਾ ਸੀਗਾ ਉਸ ਵੇਲੇ ਜਦੋਂ ਤੁਸੀਂ ਉਹ ਪੈਸੇ ਕਮਾਏ ਆ, ਤਾਂ ਮੁੜ ਕੇ ਮਿਲਦੇ, ਨਹੀਂ ਤਾਂ ਗਏ। ਉਹ ਰੱਖ ਲੈਂਦੀ ਜੀ, ਰਾਣੀ ਵੀ ਨਹੀਂ ਰੱਖਦੀ, ਹੁਣ ਤਾਂ ਰਾਜਾ ਸਾਡੇ ਕੋਲ। ਸੋ ਰਾਜਾ ਰੱਖਦਾ ਜੀ, ਉਹ ਇਸ ਮੈਜੈਸਟੀ ਦਾ ਕਿੰਗ, ਉਹਨੂੰ ਜਾਂਦੇ ਆ, ਅਤੇ ਉਹਦੇ ਕੋਲ ਥੋੜ੍ਹੇ ਆ ਇਸ ਵੇਲੇ ਪੈਸੇ, ਹੈ ਨਾ, ਬਹੁਤ ਥੋੜ੍ਹੇ ਆ ਵਿਚਾਰੇ ਕੋਲ, ਅਤੇ ਉਹ ਫਿਰ ਰੱਖ ਲੈਣੇ ਆ ਇਹਨਾਂ ਨੇ। ਸੋ ਇਹ ਤੁਹਾਨੂੰ ਆਪਾਂ ਚੇਤਾਵਨੀ ਦੇ ਦਈਏ ਕਿਸਮ ਦੀ ਕਿ ਆਪਣਾ ਤੁਸੀਂ ਇੰਤਜ਼ਾਮ ਕਰ ਲਓ। ਇਹਨਾਂ ਨੇ ਬੈਂਕ ਅਕਾਊਂਟ ਜੋ ਕੱਚਿਆਂ ਦੇ ਹੈਗੇ ਆ ਖੋਲ੍ਹੇ ਹੋ, ਖਾਸ ਤੌਰ 'ਤੇ ਜਿਹੜੇ ਓਵਰਸਟੇ ਹੋਏ ਉਹਨਾਂ ਦੇ ਬੰਦ ਕਰਨੇ ਸ਼ੁਰੂ ਕਰਨੇ ਆ। ਔਨ ਟੋਪ ਆਫ ਦੈਟ ਜਿਹੜੀ ਆ ਸਕੀਮ ਸੀਗੀ ਕਿ ਜੀ ਇਹਨਾਂ ਨੇ ਲੈਂਡਲੋਡਾਂ ਨੂੰ ਫਾਈਨ ਕਰਨਾ, ਐਮਪਲੋਇਰਾਂ ਨੂੰ ਫਾਈਨ ਕਰਨਾ, ਉਹ ਇਹਨਾਂ ਨੇ ਅਨਾਊਂਸ ਕਰ ਦਿੱਤਾ।
ਸਾਰੇ 6 ਅਪ੍ਰੈਲ ਨੂੰ ਤਕਰੀਬਨ ਇਹਨਾਂ ਦੇ ਅਨਾਊਂਸਮੈਂਟ ਵੱਡੇ ਹੁੰਦੇ ਆ। 6 ਅਪ੍ਰੈਲ ਨੂੰ ਅਨਾਊਂਸ ਕਰਤਾ ਕਿ ਉਹ ਆਪਾਂ ਦੁਬਾਰਾ ਸ਼ੁਰੂ ਕਰ ਰਹੇ ਹਾਂ, ਉਹ ਆਪਾਂ ਚੈਕਿੰਗ ਕਰ ਰਹੇ ਹਾਂ ਖਾਸ ਤੌਰ 'ਤੇ ਇੰਪਲੋਇਰਾਂ 'ਤੇ। ਸੋ ਇਹ ਚੀਜ਼ਾਂ ਨਾਲ ਇਹ ਕਪਲ ਕਰਕੇ ਇਹਨਾਂ ਦੇ 2 ਚੀਜ਼ਾਂ ਦਾ ਮੇਨ ਏਮ ਹੈਗਾ। ਇੱਕ ਤਾਂ ਕਿ ਲੋਕ ਆਉਣੇ ਆ ਇੱਥੇ ਗਲਤ ਤਰੀਕੇ ਨਾਲ ਬਿਨਾਂ ਵੀਜ਼ਿਓਂ, ਇੱਕ ਜਿਹੜੇ ਵੀਜ਼ੇ ਦਾ ਉਲੰਘਣ ਕਰ ਜਾਂਦੇ ਲੰਘ ਜਾਂਦੇ ਆ ਜਾਂ ਨਹੀਂ ਪਾਲਣਾ ਕਰਦੇ ਤਾਂ ਉਹਨਾਂ ਨੂੰ ਕੱਢੀਏ ਚੱਕ ਕੇ। ਇਹਨਾਂ ਕੋਲ ਰਿਟਰਨ ਅਗਰੀਮੈਂਟਸ ਆਲਰੇਡੀ ਹੈਗੀਆਂ ਇੰਡੀਆ ਨਾਲ, ਪਾਕਿਸਤਾਨ ਨਾਲ, ਨਾਈਜੀਰੀਆ ਨਾਲ, ਸਰਬੀਆ ਨਾਲ, ਰਵਾਂਡਾ ਨਾਲ, ਅਲਬੇਨੀਆ ਨਾਲ। ਸੋ ਇਸ ਜਿਹੜੇ ਮੁਲਕ ਦੇ ਲੋਕ ਆ ਅਤੇ ਇਹ ਝੱਟ ਭੇਜ ਸਕਦੇ ਆ, ਉਹਦੇ ਭੇਜਦੇ ਵੀ ਆ। ਅਤੇ ਇਹਨਾਂ ਨਾਲ ਇੰਡੀਆ ਨਾਲ ਵੀ ਇਹਨਾਂ ਨੇ ਇੱਕ ਸ਼ਰਤ ਰੱਖੀ ਹੋਈ ਆ ਟ੍ਰੇਡ ਐਗਰੀਮੈਂਟ ਦੀ, ਜੋ ਨਵੀਂ ਸਾਈਨ ਹੋਣੀ ਹੈ ਜੀ, ਕਿ ਜੀ ਆਪਾਂ ਸਾਈਨ ਤਾਂ ਕਰਨੇ ਆ ਜੇ ਤੁਸੀਂ ਆਪਣੇ ਕੱਚੇ ਛੇਤੀ ਵਾਪਸ ਲਓਗੇ। ਤਾਂ ਉੱਧਰੋਂ ਸਾਡੇ ਮੋਦੀ ਸਾਹਿਬ ਨੇ ਕਹਿ ਦਿੱਤਾ ਕੋਈ ਗੱਲ ਨਹੀਂ ਜੀ, ਭੇਜ ਦਿਓ ਜਿੰਨੇ ਹੈਗੇ ਆ, ਆਪਾਂ ਸਾਂਭ ਲਾਂਗੇ। ਅਤੇ ਉਹਨਾਂ ਨੇ ਜੀ ਮੰਗੇ ਇਹਨਾਂ ਤੋਂ ਮਾਲ, ਇਹਨਾਂ ਨੇ ਦੇਣਾ ਇਹਨਾਂ ਨੂੰ ਮਾਲ। ਸੋ ਹੁਣ ਤੁਹਾਡੀਆਂ ਕੱਚਿਆਂ ਦੀ ਕੀ ਵੈਲਿਊ ਆ ਮਾਲ ਦੇ ਸਾਹਮਣੇ ਤੁਹਾਨੂੰ ਪਤਾ ਹੀ ਆ ਕਿ ਕੀ ਆ। ਸੋ ਆ ਜੋ ਹੈਗਾ ਇਸ ਵੇਲੇ ਸਿਚੁਏਸ਼ਨ ਹੈਗਾ ਆ। ਕਰੰਟਲੀ ਇਲੈਕਸ਼ਨ ਆ ਰਹੀ ਆ ਅਗਲੇ ਸਾਲ, ਜਿਸ ਹਿਸਾਬ ਨਾਲ ਚੱਲ ਰਹੇ ਆ ਇੱਦਾਂ ਲੱਗਦਾ ਕਿ ਟੂਰੀਆਂ ਦਾ ਸਫਾਇਆ ਹੋ ਜਾਣਾ ਆ। ਸੋ ਲੁਕਸ ਲਾਈਕ ਦੇ ਵਿਲ ਬੀ ਵਾਈਪਡ ਕਲੀਨ। ਆ ਪਿੱਛੇ ਜੇ ਜਦ ਇਹਨਾਂ ਨੇ ਅਨਾਊਂਸਮੈਂਟ ਕੀਤੇ ਆ ਨਾ, ਇਹਨਾਂ ਦੇ ਥੋੜ੍ਹੇ ਪੁਆਇੰਟ ਵੱਧ ਗਏ ਪੋਲ ਦੇ ਵਿੱਚ। ਸੋ ਰਿਸ਼ੀ ਨੂੰ ਲੋਕ ਲਾਈਕ ਕਰਨ ਲੱਗ ਪਏ ਅਤੇ ਸੁਹੇਲਾ ਨੂੰ ਓਬਵੀਅਸਲੀ ਜਿਹੜੇ ਹੁਣ ਆਪਣੇ ਲੋਕ ਆ ਉਹ ਤਾਂ ਹੁਣ ਬੜੇ ਪਸੰਦ ਨਹੀਂ ਕਰਦੇ, ਪਰ ਜਿਹੜੇ ਹੈਗੇ ਆ ਗੋਰੇ ਉਹ ਬਹੁਤ ਪਸੰਦ ਕਰਨ ਲੱਗ ਪਏ ਕਿ ਹਾਂ ਇਹ ਠੀਕ ਬੋਲਦੀ ਆ। ਇਹ ਵੀ ਇੱਕ ਨੀਤੀ ਆ ਜੀ, ਕਹਿੰਦੇ ਲੋਹਾ ਲੋਹੇ ਨੂੰ ਕੱਟਦਾ। ਸੋ ਉਹਨਾਂ ਨੇ ਇੱਕ ਸਾਡੇ ਵਰਗਾ ਚਿਹਰਾ ਮੂਹਰੇ ਰੱਖ ਕੇ ਆਪਾਂ ਉਹਨੂੰ ਕਹਿ ਵੀ ਨਹੀਂ ਸਕਦੇ ਕਿ ਨਸਲ ਦਾ ਫਰਕ ਕਰਦੇ ਆ ਜਾਂ ਰੰਗ ਦਾ ਫਰਕ ਕਰਦੇ ਆ, ਕਿਉਂਕਿ ਇਹ ਤਾਂ ਤੁਹਾਡੇ ਰੰਗ ਦੇ ਆ। ਸੋ ਕਿ ਕਹਿੰਦੇ ਹਮੇ ਤਾਂ ਆਪਣੋਂ ਨੇ ਲੂਟ ਲਿਆ, ਉਹ ਗੱਲ ਹੋ ਗਈ ਜੀ ਕਿ ਹਾਂ ਘਰ ਕਾ ਭੇਦੀ ਘਰ ਕਾ ਭੇਦੀ ਕੀ ਕਰੇ ਲੰਕਾ ਢਾਏ, ਤੁਹਾਡੀ ਲੰਕਾ ਢਾਉਣ ਆ ਗਏ ਇਹ ਕੱਚਿਆਂ ਦੀ। ਸੋ ਆਹ ਹੈਗੀ ਜੋ ਸਗੀ ਸਿਚੁਏਸ਼ਨ ਇਸ ਵੇਲੇ ਆ। ਇਹਨਾਂ ਨੇ 24 ਨਵੰਬਰ ਅਕਤੂਬਰ ਦੇ ਵਿੱਚ ਇਲੈਕਸ਼ਨ ਹੋਣੀ ਆ ਅਗਲੇ ਸਾਲ। ਇਹਨਾਂ ਨੇ ਉਸ ਤੋਂ ਪਹਿਲਾਂ ਜਿੰਨੀਆਂ ਵੀ ਵੋਟਾਂ ਹੁੰਦੀਆਂ ਨਾ ਇਮੀਗ੍ਰੇਸ਼ਨ ਦੇ ਨਾਂ 'ਚ ਸਖਤੀ ਹੋ ਕੇ ਇਹਨਾਂ ਨੇ ਇਕੱਠੀਆਂ ਕਰਨ ਦੀ ਕੋਸ਼ਿਸ਼ ਕਰਨੀ ਆ। ਇਹ ਤਾਂ ਹੀ ਹਰ ਦਿਨ ਹਰ ਹਫ਼ਤੇ ਇਮੀਗ੍ਰੇਸ਼ਨ ਦਾ ਕੋਈ ਨਾ ਕੋਈ ਰੌਲਾ ਪੈਂਦਾ ਆ। ਸੋ ਇਹਨਾਂ ਨੇ ਆਲਸੋ ਜੋ ਆਰਮੀ ਦੇ ਇਹਨਾਂ ਦੇ ਕੈਂਪ ਹੁੰਦੇ ਸੀ ਪੁਰਾਣੇ, ਜਿਹਦੇ ਵਿੱਚ ਕੋਈ ਰਹਿ ਨਹੀਂ ਰਿਹਾ, ਉਹ ਵੀ ਇਹਨਾਂ ਨੇ ਇਮੀਗ੍ਰੈਂਟਾਂ ਲਈ ਖੋਲ੍ਹ ਦੇਣੇ ਆ, ਜਿੱਥੇ ਵਿੱਚ 2-2, 3-3 ਹਜ਼ਾਰ ਲੋਕ ਇਹਨਾਂ ਨੇ ਰੱਖਣੇ ਆ। ਸੋ ਬਹੁਤ ਜਗ੍ਹਾ ਇਹਨਾਂ ਨੇ ਖੋਲ੍ਹ ਦੇਣੀ ਹੈਗੀ ਆ ਜੋ ਇਹਨਾਂ ਕੋਲ ਅੱਗੇ ਸੀਗੀ ਨਹੀਂ। ਕਿਉਂ ਕਈ ਵਾਰੀ ਤੁਸੀਂ ਦੇਖਿਆ ਹੋਊਗਾ ਕਿ ਇਹ ਫੜ ਕੇ ਲੋਕਾਂ ਨੂੰ ਛੱਡ ਦਿੰਦੇ ਆ ਉਸੇ ਵੇਲੇ। ਉਹ ਕਈ ਲੋਕ ਤਾਂ 5-5, 6-6 ਵਾਰੀ ਫੜ ਹੋਏ ਆ। ਉਹ ਤਾਂ ਜ਼ਿਆਦਾ ਛੱਡਦੇ ਆ ਜੀ ਕਿਉਂਕਿ ਉਹ ਦੇਖਦੇ ਆ ਜੀ ਕਿ ਉੱਥੇ ਜਗ੍ਹਾ ਨਹੀਂ ਗਾ ਇਹਨਾਂ ਕੋਲ ਰੱਖਣ ਨੂੰ। ਹੁਣ ਇਹਨਾਂ ਨੇ ਜਿਹੜੀ ਜਗ੍ਹਾ ਖੋਲ੍ਹੀ ਆ ਉੱਥੇ ਨਿਆਣੇ ਵੀ ਰੱਖਿਆ ਕਰਨੇ ਆ। ਸੋ ਜਿਹੜੇ ਲੋਕ ਕਹਿੰਦੇ ਸੀ ਨਹੀਂ ਫੈਮਿਲੀ ਵਾਲਿਆਂ ਨੂੰ ਨਹੀਂ ਰੱਖਦੇ, ਨਿਆਣਾ ਕਰ ਲਓ ਜੀ, ਉਹ ਤਾਂ ਵੈਸੇ ਵੀ ਪਹਿਲਾਂ ਗਲਤੀ ਸੀ। ਕਿਉਂਕਿ ਜਿਹੜਾ ਕੈਂਬਰਿਜ ਜਾਂ ਓਕਿੰਗਟਨ ਉੱਥੇ ਫੈਮਲੀਆਂ ਲਈ ਪਲੇਗਰਾਊਂਡ ਬਣਿਆ ਆ, ਉੱਥੇ ਨਿਆਣੇ ਰੱਖਦੇ ਹੁੰਦੇ ਸੀ। ਤਾਂ ਹੁਣ ਇਹਨਾਂ ਨੇ ਜੋ ਕੈਂਪਾਂ ਬਣਾਉਣੀਆਂ ਉਹਦੇ ਲਈ ਨਿਆਣਿਆਂ ਦੀ ਫੈਸਿਲਿਟੀਆਂ ਹੋਣੀਆਂ, ਸਕੂਲ ਹੋਣਾ, ਉੱਥੇ ਉਹਦੇ ਪਲੇਗਰਾਊਂਡ ਵਗੈਰਾ ਹੋਣੇ ਆ, ਬਟ ਇਹਨਾਂ ਨੇ ਉੱਥੇ ਫੈਮਲੀਆਂ ਨੂੰ ਵੀ ਰੱਖਿਆ ਕਰਨਾ। ਸੋ ਆਪਣਾ ਬਚਾਅ ਰੱਖ ਲਓ। ਜੇ ਆਪਾਂ ਸੋਚ ਰਹੇ ਕਿ ਅਗਲੇ 2-3 ਸਾਲਾਂ ਵਿੱਚ ਲਈ ਇਹ ਮੁਲਕ ਕੱਚਿਆਂ ਲਈ ਸੇਫ ਹੋਊਗਾ, ਇਹ ਐਕਚੁਅਲੀ ਸੇਫ ਨਹੀਂ ਰਹਿਣਾ ਕੱਚਿਆਂ ਲਈ। ਸੋ ਮੁਸੀਬਤਾਂ ਆਉਣੀਆਂ, ਟਾਈਮ ਮਾੜੇ ਆਉਣੇ ਆ, ਬਟ ਇਟ ਇਜ਼ ਵਾਟ ਇਟ ਇਜ਼ ਨਾ। ਹੁਣ ਚੰਗੇ ਵੀ ਆਏ ਆ ਜਦੋਂ ਕਿਸੇ ਨੇ ਚੈੱਕ ਨਹੀਂ ਕੀਤਾ, ਅਤੇ ਸੋ ਉਹ ਤਾਂ ਜ਼ਿੰਦਗੀ ਹੁੰਦੀ ਹੈ ਜੀ, ਕਦੇ ਚੰਗੇ ਟਾਈਮ ਆਉਂਦੇ ਕਦੇ ਮਾੜੇ ਟਾਈਮ ਆਉਂਦੇ, ਪਰ ਇਹ ਇਹਨਾਂ ਦੀ ਨੀਤੀ ਆ। ਮੈਂ ਕਿਹਾ ਮੈਂ ਤੁਹਾਨੂੰ ਦੱਸ ਦੇਵਾਂ ਤਾਂ ਕਿ ਤੁਸੀਂ ਆਪਣੀ ਜੋ ਹੈਗੀ ਆ ਡਿਸੀਜ਼ਨਾਂ ਬਣਾ ਲਓ ਐਂਡ ਯੂ ਕੈਨ ਟੇਕ ਇਟ ਫਰੋਮ ਦੇਅਰ। ਸੋ ਇਹ ਇਹਨਾਂ ਨੇ ਜੋ ਹੈਗੇ ਆ 4 ਫਿਲਹਾਲ ਸੈਂਟਰ ਇਹਨਾਂ ਨੇ ਖੋਲ੍ਹਣੇ ਹੈਗੇ ਆ। RAF ਸਕੈਂਪਟਨ ਲਿੰਕਨਸ਼ਾਇਰ ਵਿੱਚ, MOD ਵੈਵਰਸਫੀਲਡ ਐਸੈਕਸ ਵਿੱਚ, ਇੱਕ ਬੈਕਸਿਲ ਇਨ ਸਾਰੀ, ਇੱਕ ਇਹਨਾਂ ਨੇ ਖੋਲ੍ਹਣਾ ਆ BB ਸਟਾਕਹੋਮ ਜਿਹੜਾ ਸ਼ਿਪ ਹੈਗਾ ਇਨ ਡੋਰਸੈਟ।
ਸੋ ਇਹ ਜੋ ਕਪੈਸਿਟੀ ਹੋਊਗੀ ਇਹ 4 ਜਗ੍ਹਾ ਦੀ ਜੋ ਫਿਲਹਾਲ ਇਹਨਾਂ ਨੇ ਇਸ ਸਾਲ ਖੋਲ੍ਹ ਦੇਣੇ ਆ, ਇਹਦੇ ਵਿੱਚ 5,500 ਦੀ ਕਪੈਸਿਟੀ ਹੋਣੀ ਆ। and it's only going to grow. That's what they've said. So ਚਲੋ ਦੇਖੋ ਕੀ ਬਣਦਾ ਕੀ ਨਹੀਂ। that's ਜੋ ਇਮੀਗ੍ਰੇਸ਼ਨ ਦੇ ਵਿੱਚ ਆ ਹੋ ਰਿਹਾ ਆ। ਮੈਂ ਕਾਫੀ ਮੇਨ ਸਟ੍ਰੀਮ ਚੈਨਲਾਂ 'ਤੇ ਗਿਆ ਆ ਇਹਨਾਂ ਬਾਰੇ ਦੱਸਣ ਨੂੰ, ਕਿਉਂਕਿ ਸਾਡਾ ਫਰਜ਼ ਬਣਦਾ ਕਿ ਆਪਾਂ ਜਾਈਏ ਆਪਣੇ ਵਿਚਾਰ ਪੇਸ਼ ਕਰੀਏ, ਔਰ ਆਪਾਂ ਕਰਦੇ ਹਾਂ ਜਿੰਨਾ ਵੀ ਸਾਡੇ ਤੋਂ ਹੁੰਦਾ ਹੈ। ਓਬਵੀਅਸਲੀ ਮੈਂ ਬੜਾ ਠੀਕ ਨਹੀਂ ਰਿਹਾ, ਨੱਠ ਭੱਜ ਨੇ ਮੈਨੂੰ ਥੋੜ੍ਹਾ ਲੈ ਲਿਆ, ਇੱਕ ਮੌਸਮ ਨੇ ਥੋੜ੍ਹਾ ਲੈ ਲਿਆ। ਸੋ ਇਟਸ ਨੋਟ ਬੀਨ ਦ ਬੈਸਟ ਟਾਈਮਸ ਫॉर ਮੀ। ਰਾਈਟ, ਹੋਰ ਕੀ ਹੋ ਰਿਹਾ ਜੀ? ਜੋ ਪਿਛਲਾ ਪ੍ਰੋਗਰਾਮ ਮੈਂ ਤੁਹਾਨੂੰ ਪੇਸ਼ ਕੀਤਾ ਸੀ ਨਾ ਦੇਸੀ ਕ੍ਰਾਈਮ ਵਾਚ ਵਾਲਾ, ਉਹ ਤੁਸੀਂ ਬਹੁਤ ਲੋਕਾਂ ਨੇ ਪਸੰਦ ਕੀਤਾ। ਕਹਿੰਦਾ ਹਰਜਾਪ ਹੋਰ ਵੀ ਦੱਸਿਆ ਕਰ ਜੀ ਸਾਡੀ ਕਮਿਊਨਿਟੀ 'ਚ ਕੀ ਹੋ ਰਿਹਾ ਕੀ ਨਹੀਂ, ਕਿ ਸਾਨੂੰ ਲੋਕਾਂ ਦਾ ਪਤਾ ਹੋਣਾ ਚਾਹੀਦਾ ਕਿ ਜੀ ਕੌਣ ਗਲਤ ਕਰ ਰਿਹਾ, ਤਾਂ ਕਿ ਆਪਾਂ ਨਾ ਅੜਕ ਕੇ ਆਈਏ, ਦੂਜੇ ਆਪਾਂ ਸਾਡੇ ਨਿਆਣੇ ਨਾ ਅੜਕ ਕੇ ਆਉਣ। ਸੋ ਉਹਨੂੰ ਨਜ਼ਰ ਰੱਖਦੇ ਹੋਏ ਜੀ ਸਾਡੀ ਕਮਿਊਨਿਟੀ ਆ ਨਾ, ਭਾਵੇਂ ਰੋਜ਼ੇ ਹੋਣ, ਭਾਵੇਂ ਵਿਸਾਖੀ ਹੋਵੇ, ਭਾਵੇਂ ਈਦ ਹੋਵੇ, ਭਾਵੇਂ ਦੀਵਾਲੀ ਹੋਲੀ ਹੋਵੇ, ਆਪਾਂ ਫਰੋਡ ਕਰਨੋਂ ਨਹੀਂ ਹਟਦੇ। ਅਤੇ ਜ਼ਰੂਰੀ ਨਹੀਂ ਕਿ ਕੱਚੇ ਫਰੋਡ ਕਰਦੇ ਆ, ਪੱਕੇ ਵੀ ਬਹੁਤ ਫਰੋਡ ਕਰਦੇ ਆ, ਪਰ ਆਪਣੇ ਬੰਦੇ ਆਪਾਂ ਸੋਚਦੇ ਕਈ ਰੱਜੇ ਹੋ ਆ, ਮੇਰਾ ਖਿਆਲ ਸਾਰਿਆਂ ਨਾਲੋਂ ਜ਼ਿਆਦਾ ਰੱਜੇ ਹੋ ਕਰਦੇ ਆ। ਅਤੇ ਕਈ ਲੋਕ ਆਪਾਂ ਭਰੋਸੇ ਵਾਲੇ ਪੋਜੀਸ਼ਨ 'ਤੇ ਪਾਉਂਦੇ ਆ ਜੀ, ਉਹ ਵੀ ਕਰਦੇ ਫਰੋਡ। ਹੁਣ ਆਪਾਂ ਦੇਸੀ ਕ੍ਰਾਈਮ ਵਾਚ, ਮੇਰਾ ਖਿਆਲ ਜਿਸ ਸਪੀਡ ਨਾਲ ਸਾਡੀ ਕਮਿਊਨਿਟੀ ਜਾ ਰਹੀ ਆ ਨਾ, ਇਹ ਹਰ ਹਫ਼ਤੇ ਹੋਇਆ ਹੋਰੂ। ਹੁਣ ਇਸ ਹਫ਼ਤੇ ਦਾ ਤੁਸੀਂ ਦੇਸੀ ਕ੍ਰਾਈਮ ਵਾਚ ਦੇਖ ਲਓ, ਆਹ ਦੇਖੋ ਵੀਡੀਓ, ਤਾਂ ਆਹ ਦੇਖੋ ਆਹ ਸਾਹਿਬ ਨੇ ਕੀ ਕੀਤਾ ਜੀ। ਹਾਂਜੀ ਸੱਜਣੋ, ਇਹਨਾਂ ਨੂੰ ਮਿਲੋ ਜੀ ਮੁਹੰਮਦ ਇਕਰਮ ਸਾਹਿਬ ਨੂੰ, ਜੋ ਕਿ ਕੁਛ ਦੇਰ ਤੱਕ ਕਾਉਂਸਲਰ ਵੀ ਰਹੇ ਆ ਪਿਛਲੇ ਸਾਲ ਤੱਕ, ਅਤੇ ਇਹਨਾਂ ਨੂੰ ਜੀ ਹੁਣ ਇਨਾਮ ਮਿਲਿਆ 2.5 ਸਾਲ ਦੀ ਜੇਲ੍ਹ ਦਾ, ਕਿਉਂਕਿ ਇਹਨਾਂ ਨੇ ਜੀ ਕੋਵਿਡ ਵਿੱਚ ਫਰੋਡ ਕੀਤੇ ਸੀਗੇ। ਸੋ ਇਹਨਾਂ ਨੇ 19 ਜੀ ਜੋ ਹੈਗੇ ਫਰੋਡ ਕੀਤੇ ਸੀਗੇ। ਗਵਰਨਮੈਂਟ ਨੇ ਸਕੀਮ ਲਾਂਚ ਕੀਤੀ ਸੀ ਕੋਵਿਡ ਦੇ ਵਿੱਚ, ਈਟ ਆਊਟ ਟੂ ਹੈਲਪ ਆਊਟ, ਜਿਹਦੇ ਵਿੱਚ 50% ਡਿਸਕਾਊਂਟ ਦਿੱਤਾ ਗਿਆ ਸੀ ਲੋਕਾਂ ਨੂੰ ਉਹਨਾਂ ਦੇ ਰੈਸਟੋਰੈਂਟ ਬਿੱਲ 'ਤੇ, ਅਤੇ ਉਹ ਪੈਸੇ ਦੇਗੀ। ਇਹਨਾਂ ਨੇ ਜੀ 4 ਲੱਖ ਦੇ ਕਲੇਮ ਪਾ ਦਿੱਤੇ ਜੀ, ਅਤੇ ਇੱਦਾਂ ਦੇ ਫਰਜ਼ੀ ਰੈਸਟੋਰੈਂਟਾਂ ਦੇ ਕਲੇਮ ਬਣਾ ਕੇ 4 ਲੱਖ ਦੇ ਪਾ ਕੇ 1,90,000 ਇਹਨੂੰ ਪੇ ਆਊਟ ਹੋ ਗਿਆ ਸੀ ਜੀ ਇਹਨਾਂ ਦੀ ਵਾਈਫ ਦੇ ਅਕਾਊਂਟ ਦੇ ਵਿੱਚ। ਅਤੇ ਫਰਜ਼ੀ ਕਲੇਮ ਬਣਾ ਕੇ ਜੀ ਇਹਨੇ ਸੋਚਿਆ ਚਲੋ ਮੇਰਾ ਤਾਂ ਸੂਤ ਲੱਗ ਗਿਆ। ਬਟ ਗਵਰਨਮੈਂਟ ਨੇ ਹੁਣ ਜੋ ਦਾਅਵਾ ਕੀਤਾ ਹੈ ਕਿ ਜਿਨ੍ਹਾਂ ਨੇ ਫਰਜ਼ੀ ਕਲੇਮ ਕੀਤੇ ਸੀ ਕੋਵਿਡ ਦੇ ਵਿੱਚ, ਉਹਨਾਂ ਦੇ ਸਾਰਿਆਂ ਦੇ ਪਿੱਛੇ ਜਾਊਗੀ, ਅਤੇ ਇਹ ਪਕੜੇ ਗਏ ਜੀ, ਅਤੇ ਇਹਨਾਂ ਨੂੰ 2.5 ਸਾਲ ਦੀ ਜੇਲ੍ਹ ਕਰ ਦਿੱਤੀ ਹੈ। ਪਹਿਲੇ ਵਿਅਕਤੀ ਹੈ ਜੀ ਜੋ ਜੇਲ੍ਹ ਗਏ ਕੋਵਿਡ ਦੇ ਸਕੀਮਾਂ ਦੇ ਵਿੱਚ, ਸਕੈਮਾਂ ਦੇ ਵਿੱਚ। ਸੋ ਇਹਨਾਂ ਨੂੰ ਇਹ ਇਨਾਮ ਮਿਲ ਗਿਆ ਜੀ ਸਾਰੀ ਉਮਰ ਦਾ, ਸਾਡੀ ਕਮਿਊਨਿਟੀ ਦਾ ਨਾਂ ਰੌਸ਼ਨ ਕਰ ਦਿੱਤਾ ਇਹਨਾਂ ਨੇ। ਅਤੇ ਲਾਲਚ ਦਾ ਕੋਈ ਅੰਤ ਨਹੀਂ ਹੁੰਦਾ ਜੀ। ਕਾਉਂਸਲਰ ਹੋ ਕੇ ਅੱਛੇ ਭਲੀ ਜ਼ਿੰਦਗੀ ਜੀਂਦੇ ਫਿਰ ਵੀ ਤੁਸੀਂ ਲਾਲਚ ਕਰਦੇ ਆ, ਅਤੇ ਲਾਲਚ ਬੁਰੀ ਬਲਾ ਕਹਿੰਦੇ ਹੁੰਦੇ, ਅਤੇ ਲਾਲਚ ਨੇ ਫਸ ਗਿਆ ਜੀ ਇਹ। ਅਤੇ ਜਿਹੜੇ ਪੈਸੇ ਵੀ ਕਮਾਏ ਸੀ ਇਹਨਾਂ ਨੇ 1,90,000 ਫਰੋਡ ਕਰਕੇ, ਉਹਨਾਂ 'ਚੋਂ 90,000 ਤਾਂ ਮੁੜ ਕੇ ਲੈ ਲਏ ਗੌਰਮੈਂਟ ਨੇ, ਅਤੇ ਬਾਕੀ ਦੇ ਪੈਸੇ ਵੀ ਉਹਨਾਂ ਨੇ ਕਿਹਾ ਕਿ ਆਪਾਂ ਲੈ ਲੈਣੇ ਆ। ਸੋ ਕਾਨੂੰਨ ਦੇ ਤਹਿਤ ਜੇ ਤੁਸੀਂ ਕੋਈ ਫਰੋਡ ਨਾਲ ਪੈਸਾ ਕਰਦੇ ਹੋ ਤਾਂ ਗਵਰਨਮੈਂਟ ਪੂਰਾ ਪੈਸਾ ਤੁਹਾਤੋਂ ਵਸੂਲ ਕਰ ਸਕਦੀ ਹੈ। ਡਜ਼ਨਟ ਮੈਟਰ ਤੁਸੀਂ ਕਿੱਥੇ ਲੁਕਾਉਣ ਦੀ ਕੋਸ਼ਿਸ਼ ਕਰਦੇ ਹੋ। ਸੋ ਪੈਸੇ ਵੀ ਦੇਣੇ ਪਏ, ਮੁੜ ਕੇ ਜੇਲ੍ਹ ਵੀ ਗਈ। ਈਟ ਆਊਟ ਟੂ ਹੈਲਪ ਆਊਟ ਸੀ ਸਕੀਮ ਦਾ ਨਾਂ। ਇਹ ਨਹੀਂ ਹੁਣ ਈਟ ਆਊਟ ਕਰੇਗਾ ਅਗਲੇ 2.5 ਸਾਲ ਲਈ, ਇਹ ਈਟ ਇਨ ਨਹੀਂ ਕਰੇਗਾ। ਪਰ ਇੱਕ ਚੀਜ਼ ਹੈਗੀ ਆ, ਇਹਦੀ ਜਿੰਨੀ ਵੀ ਹੁਣ ਫੂਡ ਹੋਏਗੀ ਨਾ, ਰਾਸ਼ਨ ਪਾਣੀ, ਇਹ ਸਭ ਸਰਕਾਰ ਵੱਲੋਂ ਜਾਏਗੀ। ਹੁਣ ਕਹਿੰਦੇ ਹੁੰਦੇ ਨਾ, ਮੁਫਤ ਮੇ ਰੋਟੀ ਦਾਲ ਮਿਲੇਗੀ, ਜੇਲ੍ਹ ਤੇਰੀ ਸਸੁਰਾਲ ਬਣੇਗੀ। ਆਹ ਕੰਮ ਹੋਇਆ ਜੀ। ਅਤੇ ਵੈਲਕਮ ਦੇਸੀ ਕ੍ਰਾਈਮ। ਇਹ ਚੈਨਲ ਤਾਂ ਮੈਨੂੰ ਦੇਸੀ ਕ੍ਰਾਈਮ ਵਾਚ ਬਣਾਉਣਾ ਪੈਣਾ ਐਸ ਪਾ। ਅਤੇ ਕੁਛ ਇਸ ਸਾਲ ਕੁਛ ਜ਼ਿਆਦਾ ਹੀ ਫਰੋਡ ਵਾਲ ਸਾਡੀ ਕਮਿਊਨਿਟੀ ਭੱਜ ਰਹੀ ਆ, ਪਰ ਫੜ ਵੀ ਹੋ ਰਹੀ ਆ। ਸੋ ਕਹਿੰਦੇ ਹੁੰਦੇ 100 ਦਿਨ ਚੋਰ ਦਾ, 1 ਦਿਨ ਸਾਧ ਦਾ। ਬਚੋ ਜੀ, ਚੋਰ ਨੂੰ ਖਾਂਦੇ ਨਾ ਦੇਖੋ, ਚੋਰ ਦੇ ਪੈਂਦੀਆਂ ਦੇਖੋ। ਹਾਂਜੀ, ਸੋ ਤੁਸੀਂ ਦੇਖ ਲਿਆ ਜੀ ਕਿ ਕਾਉਂਸਲਰ ਹੋ ਕੇ ਵੀ ਇੱਦਾਂ ਦੇ ਕੰਮ ਕਰਨੇ ਆ ਜੀ, ਫਰੋਡ ਕਰਨਾ, ਤਾਂ ਇਹ ਉਮੀਦ ਕਰਨੀ ਕਿ ਜੀ ਗੌਰਮੈਂਟ ਤਾਂ ਸਾਨੂੰ ਫੜੂਗੀ ਨਹੀਂ।
ਐਕਚੁਅਲੀ ਜਦੋਂ ਚੋਰ ਚੋਰੀ ਕਰਦਾ ਜਾਂ ਠੱਗ ਕੋਈ ਫਰਾਡ ਕਰਦਾ ਨਾ, ਉਹ ਇਸੇ ਕੌਨਫੀਡੈਂਸ ਵਿੱਚ ਕਰਦਾ ਕਿ ਮੈਂ ਕਿਹੜਾ ਫੜ ਹੋਣਾ, ਜੇ ਪਤਾ ਹੋਵੇ ਕਿ ਫੜ ਹੋਣਾ ਤਾਂ ਬੰਦਾ ਕਰੇ ਹੀ ਨਾ। ਸੋ ਇਹ ਜੋ ਹੈਗੀ ਆ ਜੀ ਚੀਜ਼, ਇਹ ਹੁਣ ਕ੍ਰਾਈਮ ਬਹੁਤ ਹਰ ਹਫ਼ਤੇ ਕੋਈ ਨਾ ਕੋਈ ਤੁਸੀਂ ਕਰਾ ਦਿੰਦੇ ਆ ਜੀ ਕਾਂਡ, ਤੇ ਮੈਨੂੰ ਲੱਗਦਾ ਇਹਦਾ ਹੁਣ ਕੋਈ ਅਲੱਗ ਹੀ ਸ਼ੋਅ ਬਣਾਉਣਾ ਪੈਣਾ। Listen, do me a favour to people who are all watching the show and are pretty good at computer. Make me a theme tune for Desi Crime Watch that I can have. You know, like when we start the show, like a Desi Crime Watch, Desi Crime Watch, do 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 do. Yeah, go and break it and just email it to me, wicked, and I'll use your theme tune. It'd be good, wouldn't it? If we've got to do it all ourselves here, no one's going to do it for us. Desi channels, you've got to do your own thing. I'll just about get a camera and a phone line if I'm lucky. So yeah, if we can do that, then I'll be much obliged if one of you can make me a Desi sort of intro, Desi Crime Watch. You lot just ain't gonna let it rest, are you? ਜਿਹੜੇ ਸਪੀਡ ਨਾਲ ਤੁਸੀਂ ਚੱਲ ਰਹੇ ਹੋ, ਠੱਗੀਆਂ ਕਰਦੇ, ਫਰਾਡ ਕਰਦੇ ਆ, ਤਾਂ ਤੁਸੀਂ ਇਹ 9 ਪਿੰਡਾਂ 'ਚ ਕਢਾਓਗੇ। ਤੇ ਅੱਜ ਕੱਲ੍ਹ ਦੀ ਦੁਨੀਆ 'ਚ ਇਹ ਤਾਂ ਹੈ ਨਹੀਂ ਕਿ ਜੀ ਹੁਣ ਕਿਸੇ ਨੂੰ ਪਤਾ ਨਹੀਂ ਲੱਗਣਾ ਕਿ ਕੀ ਹੋਇਆ ਕੀ ਨਹੀਂ। ਸੋਸ਼ਲ ਮੀਡੀਆ ਰਾਹੀਂ ਸਾਰੇ ਦੁਨੀਆ ਨੂੰ ਪਤਾ ਲੱਗ ਜਾਂਦਾ ਕਿ ਕੌਣ ਕੀ ਕਰਦਾ। ਈਵਨ ਤੱਕ ਕਿ ਤੁਹਾਡੇ ਜਿਹੜੇ ਪਿੰਡ ਬੈਠੇ ਦਾਦੇ ਬਾਬੇ, ਉਹਨਾਂ ਨੂੰ ਵੀ ਪਤਾ ਲੱਗ ਜਾਂਦਾ। ਫਿਰ ਉਹਨਾਂ ਦੀ ਫਿਰ ਜੀ ਪਿੰਡ ਵਾਲੇ ਖਬਰ ਲੈਣ ਆਉਂਦੇ, ਅੱਛਾ ਜੀ ਹਾਂਜੀ ਤੁਹਾਡਾ ਮੁੰਡਾ ਤਾਂ ਜੇਲ੍ਹ ਚਲ ਗਿਆ ਜੀ, ਆਹ ਕੰਮ ਕੀਤਾ। ਉਹ ਤਾਂ ਉੱਦਾਂ ਹੀ ਵਿਚਾਰੇ ਹੁਣ ਸ਼ਰਮ ਨਾਲ ਪੂਰੇ ਹੋ ਜਾਂਦੇ ਆ। ਅਤੇ ਆਪਾਂ ਨਾ ਹੀ ਕਰੀਏ ਜੇ ਬੈਟਰ ਨਹੀਂ ਇਹ ਕੰਮ। ਇਹ ਘਪਲੇ ਜੋ ਆਪਾਂ ਕਰਦੇ ਹਾਂ ਅਤੇ ਇਹ ਨਾ ਹੀ ਕਰੋ। ਆਪਾਂ ਕੋਈ ਵੀ ਜਗ੍ਹਾ ਛੱਡਦੇ ਨਹੀਂ ਘਪਲਿਆਂ ਦੀ, ਕੋਈ ਵੀ ਜਗ੍ਹਾ, ਖਾਸ ਤੌਰ 'ਤੇ ਧਾਰਮਿਕ ਸਥਾਨਾਂ 'ਤੇ। ਉੱਥੇ ਤਾਂ ਆਪਾਂ ਪਹਿਲਾਂ ਕਰਦੇ ਹਾਂ। ਲੜਾਈਆਂ ਤਾਂ ਹੀ ਹੁੰਦੀਆਂ, ਇਲੈਕਸ਼ਨਾਂ ਤਾਂ ਹੀ ਹੁੰਦੀਆਂ ਵੱਡੀਆਂ ਵੱਡੀਆਂ, ਤਾਂ ਹੀ ਨਹੀਂ ਛੱਡਦੇ ਪ੍ਰਧਾਨ ਕੁਰਸੀਆਂ ਨੂੰ। ਹੁਣ ਇਹ ਕਿਹਨੇ ਛੱਡੇ? ਇੱਕ ਤਾਂ ਬੱਲੇ ਬੱਲੇ, ਦੂਜੇ ਮਾਇਆਵੀ, ਵਾਹ ਜੀ ਵਾਹ, ਸੋਨੇ ਪੇ ਸੁਹਾਗਾ। ਤਾਂ ਹੀ ਨਹੀਂ ਯੰਗਸਟਰਾਂ ਨੂੰ ਆਉਣ ਦਿੰਦੇ ਮੂਹਰੇ। ਯੰਗਸਟਰਾਂ ਨੂੰ ਇਸ ਚੀਜ਼ਾਂ 'ਚ ਬੜੀ ਦਿਲਚਸਪ ਨਹੀਂ ਹੁੰਦੀ, ਉਹ ਸਿੱਧੇ ਚੱਲਦੇ। ਪਰ ਆਪਾਂ ਨਹੀਂ, ਤੁਹਾਨੂੰ ਇੱਕ 80 ਸਾਲ ਦੇ 37 ਸਾਲ ਦੇ ਬਜ਼ੁਰਗ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਜੀ ਲਈ, ਜਿਨ੍ਹਾਂ ਨੇ 20-30 ਸਾਲ ਗੁਰਦੁਆਰੇ ਦੀ ਪ੍ਰਧਾਨਗੀ ਕਰ ਲਈ, ਉਹ ਕਿਉਂ ਨਹੀਂ ਛੱਡ ਰਹੇ? ਉਹ ਕਿਉਂ ਨਹੀਂ 2 ਪੀੜ੍ਹੀਆਂ ਨਿਗਾਤੀਆਂ, 30 ਚੌਥੀ ਪੀੜ੍ਹੀ ਨੂੰ ਅੱਗੇ ਆਉਣ ਦਿੰਦੇ? ਇਹ ਤਾਂ ਹੀ ਨਹੀਂ ਆਉਣ ਦਿੰਦੇ। ਇਹ ਸਮਝ ਜਾਇਆ ਕਰੋ ਤੁਸੀਂ। ਆਪ ਕ੍ਰੋਨੋਲੋਜੀ ਸਮਝੀਏ, ਜਿੱਦਾਂ ਅਮਿਤ ਸ਼ਾਹ ਕਹਿੰਦਾ ਹੁੰਦਾ, ਆਪ ਕ੍ਰੋਨੋਲੋਜੀ ਕੋ ਸਮਝਾ ਕਰੋ। ਸੋ ਕਿ ਕੀ ਹੋ ਰਿਹਾ ਕੀ ਨਹੀਂ। ਇਹ ਤਾਂ ਜੀ ਹੋਣ ਡਿਆ। ਪਰ ਚੋਰ ਦਾ ਅੰਤ ਮਾੜਾ ਹੀ ਹੁੰਦਾ, ਤੁਹਾਨੂੰ ਪਤਾ ਹੈ, ਠੱਗ ਦਾ ਅੰਤ ਮਾੜਾ ਹੀ ਹੁੰਦਾ। ਅਖੀਰ 'ਚ ਜੇਲ੍ਹ ਦੇ ਦਰਸ਼ਨ ਕਰਨੇ ਪੈਂਦੇ ਆ। ਨਾਲੇ ਅੱਜ ਕੱਲ੍ਹ ਇਹਨਾਂ ਨੇ ਕਾਨੂੰਨ ਇੱਦਾਂ ਬਣਾਇਆ ਹੋਇਆ ਜੀ ਕਿ ਜਿਹੜੇ ਤੁਸੀਂ ਪੈਸੇ ਹੇਰਾ ਫੇਰੀ ਨਾ ਬਣਾਉਣੇ, ਭਾਵੇਂ ਤੁਸੀਂ ਇੰਡੀਆ ਵੀ ਭੇਜ ਦਿਓ, ਭਾਵੇਂ ਤੁਸੀਂ ਕਿਸੇ ਦੇ ਨਾਂ ਕਰਾ ਦਿਓ ਵਾਈਫ ਦੇ ਵਗੈਰਾ, ਇਹ ਮੁੜ ਕੇ ਦੇਣੇ ਪੈਂਦੇ ਆ। ਸੋ ਇਹ ਜਦੋਂ ਮੁੜ ਕੇ ਲੈ ਲਏ, ਜਾਂ ਪੈਸੇ ਵੀ ਗਏ ਜਿਹਨਾਂ ਵਾਪਸ, ਤਾਂ ਬਾਅਦ 'ਚ ਜੇਲ੍ਹ ਵੀ ਹੋਈ, ਤਾਂ ਕੀ ਫਾਇਦਾ ਜੀ? ਅਤੇ ਜੇਲ੍ਹ 'ਚ ਇੱਥੇ ਕਿੱਦਾਂ ਦੇ ਕੰਮ ਹੁੰਦੇ ਆ ਜੀ। ਤੁਸੀਂ ਹੁਣ ਤੁਹਾਨੂੰ ਕਿਹੜੀ ਫਿਲਮਾਂ ਦਿਖਾ ਲਈਏ, ਅਮੈਰੀਕਨ ਹਿਸਟਰੀ ਐਕਸ ਐਂਡ ਸ਼ੋਸ਼ੈਂਕ ਰਿਡੈਂਪਸ਼ਨ, ਇਹ ਜ਼ਰੂਰ ਦੇਖ ਲਿਓ। ਇਹ 2 ਫਿਲਮਾਂ, ਇਹਦੇ 'ਚ ਬਹੁਤ ਤੁਹਾਨੂੰ ਲੈਸਨ ਮਿਲਦੇ ਕਿ ਇੱਥੇ ਜੇਲ੍ਹਾਂ 'ਚ ਕੀ ਹੁੰਦਾ। ਇੱਥੇ ਮੈਂ ਅੱਗੇ ਵੀ ਅਰਜ਼ ਕੀਤੀ ਸੀ ਕਿ ਐਨ ਹਾਜ਼ਮਾ ਠੀਕ ਕਰ ਦਿੰਦੇ ਇੱਥੇ ਜੇਲ੍ਹ 'ਚ ਰੋਜ਼। ਸੋ ਚਲੋ ਮੈਂ ਜਾਂਦਾ ਬ੍ਰੇਕ ਵੱਲ, ਮੈਂ ਆਪਣਾ ਹਾਜ਼ਮਾ ਠੀਕ ਕਰਾਉਣਾ, ਤਾਂ ਮਿਲਦਾ ਤੁਹਾਨੂੰ, ਤੁਸੀਂ ਆਪਣਾ ਕਰਾਓ, ਤਾਂ ਮਿਲਦਾ ਤੁਹਾਨੂੰ ਮੈਂ ਬ੍ਰੇਕ ਤੋਂ ਬਾਅਦ। Going through family problems is highly emotional and pressurising for everybody involved. Make sure you have the right help to navigate your way through so that you don't lose out on any of your rights. GLS Solicitors is led by award-winning solicitor Harjap Bhangal. GLS Solicitors, when the experts need an expert. Y'all ready for this? New winning sips, millions of prizes to be won. Fill your cup, try your luck. Our warm welcomes, cosy cuddles and afternoon nappers. They're always right by us. So we do right by them. With Bella and Duke raw pet food, we thank them
Not just a life well lived, a life well loved. Search Bella and Duke online and receive 50% off your first box, plus access to our 24-hour video vet service. My parents always said I was born dancing. I just love it. Bhangra, disco, even line dancing. So I was thinking, I want my funeral to feel like a celebration with music, dancing, the lot. With over 150 years' experience, you can count on Co-op Funeral Care to help you pre-plan the send-off you want. Co-op, it's what we do. Now it's spring, and family occasions come thick and fast. But getting ready is never easy. There's always someone who really doesn't want to go. A favourite costume that won't come off. And the keys always go walkabout. But just when you feel like it'll never come together. Shop everything for spring, plus a choice of ways to pay with VeryPay. With PlusNet's full fibre, you get the speed and reliability of our best broadband from just $24.99 a month for 24 months. And not an activation fee in sight. With our award-winning customer service squeezed in. Offer ends 3rd of May. Search PlusNet Fibre now. Join Happy Tiger. Try a completely new online bingo game today. It's bingo that'll make your jaw drop, and it's super social. Play for as little as 25p and get your chance to win up to £2,500 every 5 minutes. So what you waiting for? Come join us. Just search for Happy Tiger Bingo. Happy Tiger Bingo. Low stakes, roaring bingo fun. Family life. It's made of ups and downs, and those little moments. But should the unthinkable happen to you? Life insurance from Legal & General can help look after monthly bills, the roof over their heads, childcare costs, and most importantly, your family. Because no one protects more families in the UK than us. Premiums start from £5 a month and they never rise. Plus there's a £100 gift card after you apply. Legal & General. Ensure life goes on. Every Saturday, one lucky postcode is guaranteed to win a share of £1 million with People's Postcode Lottery. Play with your postcode before midnight on the 20th of April. Parents, get half-term ready with £10 free pocket money, plus a free card your kids can personalise. Sign up today at gohenry.com. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਗੁਰਦੁਆਰਾ ਮੀਰੀ ਪੀਰ ਸਾਹਿਬ ਵੱਲੋਂ ਜਿਹੜਾ ਵੀ ਪ੍ਰੋਗਰਾਮ ਅਸੀਂ ਸੋਮਵਾਰ 9:15 ਤੋਂ 10:15 ਔਰ ਸ਼ੁੱਕਰਵਾਰ 8:30 ਤੋਂ 9:30 ਅਸੀਂ ਪੰਥ ਦੇ ਭਲੇ ਲਈ ਪੰਥ ਦੀ ਚੜ੍ਹਦੀ ਕਲਾ ਲਈ ਅਸੀਂ ਦਿੰਦੇ ਹਾਂ। ਉਸ ਵਿੱਚ ਅਸੀਂ ਵੀ ਚਾਹੁੰਦੇ ਹਾਂ ਸੰਗਤਾਂ ਵੱਧ ਤੋਂ ਵੱਧ ਸਹਿਯੋਗ ਕਰਨ। MATV ਹਮੇਸ਼ਾ ਹੀ ਪੰਥ ਦੀ ਚੜ੍ਹਦੀ ਕਲਾ ਲਈ ਤਤਪਰ ਰਹਿੰਦਾ ਹੈ ਔਰ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ ਪ੍ਰੋਗਰਾਮ ਆ ਉਹ ਬਿਲਕੁਲ ਸੱਚ 'ਤੇ ਆਧਾਰਿਤ ਹੈ, ਸੱਚ ਦੀ ਆਵਾਜ਼ ਬਣਦਾ ਹੈ ਔਰ ਇੱਦਾਂ ਸੱਚ ਦੀ ਆਵਾਜ਼ 'ਤੇ ਪਹਿਰਾ ਦੇਣਾ ਕੋਈ ਸੌਖੀ ਗੱਲ ਨਹੀਂ ਹੈ। ਸਾਨੂੰ ਸੰਗਤਾਂ ਦਾ ਸਾਥ ਚਾਹੀਦਾ ਹੈ, ਅਸੀਂ ਸੰਗਤਾਂ ਦੇ ਨਾਲ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। No drama, no exaggeration, just the truth. A complete news bulletin. MATV brings you Darshan News at 7 a.m., 11:30 a.m., 8 p.m. and 11 p.m. News the way it should be. हजारों लोग हर रोज सुबह से रात तक कभी न कभी MATV जरूर देखते हैं. They might be your future customers, but you have to tell them about your products and services. Let's grow your business with MATV. Advertise, promote and market your product and services on MATV. Call MATV Sales on 07970 337036 or 0208 795 0026. We
With Brexit comes new laws and changes. Make sure you have the right help to navigate your way through. GLS Solicitors is led by award-winning solicitor Harjap Bhangal. GLS Solicitors, when the experts need an expert. Sat Sri Akal ji, welcome to the show. So, अक्सर मैं तुहानू दस्सिया मैं पिछले 3-4 हफ्तियां तो बिजी रहा, बहस मेरी होंदी रही। तुसी जिहड़ा हुण आ फ्राइडे शो सोचदे शायद हरजाप साडे चैनल ते आउंदा, बस इत्थे ही आउंदा फ्राइडे। एक्चुअली पिछले मैं कुछ सालों तो पिछले 12 सालों तो मैं गोरियां दे चैनलों ते भी आउंदा, ते क्योंकि वो रैकगनाइज़ करदे कि इहनूं पता कि किहड़ी गल कर रहा, एक्सपर्ट है अपने फील्ड च, वन ऑफ द टॉप है अपने फील्ड च, ते इहनूं सददे आ ते इहनूं गल करनी आउंदी आ। सो मैं अक्सर उत्थे बहस करन जाना हुंदा गोरियां दे चैनल। हुण हरजाप तुहाडा नहीं रहा एक्सक्लूसिवली, हुण तां जी इंटरनेशनल हो गए आपां। हुण तां आपां ऐदां दे लोकां नाल शो करदे आ कि आपां जिन्हां दे प्रोग्राम देखदे हुंदे सी छोटे छोटे, जिद्दां वनेसा, ट्रिशा, जर्मी खायो, फेयर्स मूगन, इन्हां लोकां दी शोआं ते जाईदा ते उन्हां नाल बहस करी दी आ। एंड डायमंड, सो इन्हां दे लोकां दे नाल आपां बहस करी दी शो ते। स्काई ते जाईदा, BBC ते जाईदा। तुहानूं इन्हां दी कुछ मैं दिखा देना कि पिछले 2-3 हफ्ते तो किद्दां बहस हो रही है। सो आ देखो जी, जो आपां गवर्नमेंट ने पॉलिसी शुरू की सी वोटां वाली, ते जी वोट ते रखने बंद करने, उन्हां बारे मैं की किहा सी GB न्यूज़ ते जाके। What about the economic damage? We're just hearing as well at Scampton there was supposed to be tens of millions of pounds of investment, I think, in that area. That presumably is now not going to happen because part of that involved the site where asylum seekers are going to be housed. Could people from the local areas say you are going to damage us economically at all, or is that just a political decision that the government makes? Well, the government will then say, well, we have invested in the area, it's just in the form of a detention centre. That's all, and we've created more jobs, and plus these people are going to need food, they're going to come out shopping, and, you know, where they're going to spend in the local area, in the local shops. So the government will argue that way in retrospect, in that sort of perspective, and that will be hard once again to try and argue in respect of that. What I think may be a concern is I read somewhere that in one area there was only a population of 700 people, and they're planning to house 1,500 people there. So you're essentially going to triple the population of that area. And, you know, you might put a sort of burden on the local resources there and the local services there. But the key is government don't really listen to people. They don't listen to people's idea on policy. They care about votes and about being in power. And once they're in power, they don't care about your voice until it's next time to get a vote. And the good thing is elections are coming. So now people have to be vocal, but in the form of writing. It's easy to ignore 10 voices, but it's hard to ignore 1,500 letters. So once you've got that in writing, and you can relay that to the local media, you can relay that to national media and raise a voice, that will be a concern for governments. And then MPs coming on your show, like we've just had now, will have to answer, and will have to admit their mistakes, and will have to answer to, you know, yourself, Patrick, and you'll grill them on the issue, and you'll hold them to account. And I think that's the only way that you know, the media is there for a reason, the courts are there for a reason, and, you know, elections are there for a reason. If you're not happy with what the government are doing, make your voice heard. It's called a vote. हाँ जी, सो ये सीगा जी GB न्यूज़ से जो मैं पैट्रिक ना गया सीगा। हुण एक औरत दी शो ते गया जिन्हों मैं इन्हां दे शो देखदा हुंदा सी जो मैं छोटा हुंदा सी डे टाइम TV ते, आपां जदों यूनी हुंदे सीगे। सो ये टॉक TV वाला क्लिप हैगा जी जो तुहानूं शो करन लगे with Vanessa, and see what I had to say there. आ देख लो। We get asked this. They say people in France are safe in France. They don't think they're going to be shot. They don't think they're going to be killed. They don't think they're going to be discriminated against for being gay or for any of their former political affiliations. They're perfectly safe. They're able to sleep well. There's food. They'll be fine in France. Why do they want to come here? Because of many factors. So the pull factors are that, first of all, the English language. So many people say who come from Africa have grown up, or India, have grown up and maybe been educated in the English language, and they feel comfortable going there. I mean, I would feel comfortable going to the USA rather than going to, say, somewhere where they didn't, say Japan, where they didn't speak English
So therefore, and they're not under any duty to claim asylum in the first safe country they come to. So that is up to them in which country they feel safe in. So they might want to come here. Secondly is family ties. We have a lot of people from Commonwealth countries who we have let into the UK in order to rebuild this country after 2 world wars. A lot of people from the West Indies, a lot of people from India, Indian subcontinent, and a lot of people from Africa. Indeed, Canada and Australia as well. So we let in people, and therefore, because we used to rule them at one stage under the name of a British Empire, and we looted resources from that country, and therefore those countries, for some reason, those people of them countries, they feel safe or they feel affiliated here, and they come here, their family members here, and language, they might feel the education system is better here, they might want their children to get educated in English as opposed to in French and German. So it's where they feel safe. But once again, we've got to stress, it's a trickle down. ਹਾਂਜੀ ਸੋ ਗੋਰੇ ਪੁੱਛਦੇ ਸੀ ਜੀ ਕਿ ਲੋਕ ਇੰਗਲੈਂਡ ਕਿਉਂ ਜਾਣਾ ਚਾਹੁੰਦੇ ਆ, ਸਾਰੇ ਲੋਕ ਇੰਗਲੈਂਡ ਕਿਉਂ ਆਉਣਾ ਚਾਹੁੰਦੇ ਆ। ਤੇ ਪਹਿਲਾਂ ਤਾਂ ਮੈਂ ਇਹਨਾਂ ਨੂੰ ਗਾਣਾ ਸੁਣਾਉਣ ਲੱਗਾ ਸੀ, ਜੂਕੇ ਵਾਲਾ, ਜੂਕੇ ਜਾਣਾ ਜੂਕੇ, ਮੁੰਡੇ ਕਹਿਣ ਪੰਜਾਬੀ ਜੂਕੇ। ਫਿਰ ਮੈਂ ਪਿਆਰ ਨਾਲ ਹੀ ਸਮਝਾਤਾ, ਮੈਂ ਕਿਹਾ ਦੇਖੋ ਜੀ ਤੁਸੀਂ ਸਾਰੇ ਪਾਸੇ ਗਏ, ਸਾਰੀ ਦੁਨੀਆ ਲੁੱਟੀ ਤਾਂ ਤੁਸੀਂ ਆਪਣਾ ਮਾਰਕਾ ਛੱਡ ਗਏ, ਇੰਨਾ ਪਿਆਰ ਤੁਸੀਂ ਸਦਕਾ ਦਿੱਤਾ, ਹੁਣ ਲੋਕ ਕਹਿੰਦੇ ਕਿ ਆਪਾਂ ਵੀ ਇੰਗਲਿਸ਼ ਸਿੱਖੀ ਆ ਤਾਂ ਆਪਾਂ ਤੁਹਾਡੇ ਮੁਲਕ ਆਉਣਾ। ਸੋ ਬਹੁਤ ਰੀਜ਼ਨਸ ਹੈ ਜੀ। ਐਟੀਟਿਊਡ ਇੱਥੇ ਇਸ ਮੁਲਕ ਦੇ ਕੁਛ ਲੋਕਾਂ ਦਾ ਇਹ ਆ ਕਿ ਸਾਡੇ ਮੁਲਕ 'ਚ ਕੋਈ ਬਣਾਵੇ, ਇੱਕ ਬੰਦਾ ਬਣਾਵੇ। ਹੁਣ ਦੇਖੋ ਜੀ ਜਿੱਥੇ ਤੁਸੀਂ ਸਾਰੀ ਦੁਨੀਆ ਲੁੱਟੀ ਆ ਅਤੇ ਫਿਰ ਕੁਛ ਨਾ ਕੁਛ ਤਾਂ ਕਰਮਾਂ ਦਾ ਹਿਸਾਬ ਕਿਤਾਬ ਦੇਣਾ ਹੀ ਪੈਣਾ। ਕੁਛ ਲੋਕਾਂ ਨੇ ਤੁਹਾਡੇ ਮੁਲਕ ਵੀ ਆਉਣਾ ਹੀ ਆ। ਸੋ ਨਾਲੇ ਜਿਹੜੇ ਲੋਕ ਆਉਂਦੇ ਆ ਉਹ ਕਿਹੜਾ ਇਹਨਾਂ ਦਾ ਖਾਂਦੇ, ਉਹ ਇੱਥੇ ਆਪਣਾ ਮਿਹਨਤ ਕਮਾ ਕੇ ਆਪਣੇ ਖਰਚਦੇ ਆ, ਆਪਣੇ ਪੈਸੇ ਪਿੱਛੇ ਭੇਜਦੇ ਆ, ਉਹ ਲੁੱਟਦੇ ਮਾਰਦੇ ਤਾਂ ਨਹੀਂ ਕਿਸੇ ਨੂੰ। ਸੋ ਇਸ ਜੋ ਇਹ ਰੀਜ਼ਨੇਬਲ ਜੋ ਇਸ ਚੀਜ਼ ਦਾ ਸੋਲੂਸ਼ਨ ਆ ਜੋ ਇਹ ਪਬਲਿਕ ਚਾਹੁੰਦੀ ਆ, ਇਹ ਨਹੀਂ, ਇਹ ਸੋਚ ਸਮਝ ਕੇ ਹੋਣਾ। ਇਹ ਵੋਟਾਂ ਨਾਲ ਨਹੀਂ ਹੋਣਾ, ਡਿਟੈਂਸ਼ਨ ਸੈਂਟਰਾਂ ਨਾਲ ਨਹੀਂ ਹੋਣਾ, ਰਵਾਂਡਾ ਭੇਜ ਕੇ ਲੋਕਾਂ ਨੂੰ ਨਹੀਂ ਹੋਣਾ। ਇਹ ਹੋਣਾ ਸੋਚ ਸਮਝ ਕੇ ਜੀ, ਸਿਸਟਮ ਨੂੰ ਸਹੀ ਬਣਾ ਕੇ ਔਰ ਗਾਹਾਂ ਚੈਕਿੰਗ ਜ਼ਿਆਦਾ ਬਣਾ ਕੇ, ਸਟਾਫ ਨੂੰ ਕੰਪੀਟੈਂਟ ਬਣਾ ਕੇ, ਰਿਟਰਨਸ ਐਗਰੀਮੈਂਟਾਂ ਬਣਾ ਕੇ, ਸਿਸਟਮ ਇਨਫਰਾਸਟਰਕਚਰ ਜੋ ਪਲੇਸ ਵਿੱਚ ਹੈਗਾ ਆ। ਸੋ ਲੈਟਸ ਸੀ, ਐਂਡ ਅਕਸਰ ਮੇਰੀ ਗੱਲ ਇਹ ਚੈਨਲਾਂ 'ਤੇ ਹੁੰਦੀ ਰਹਿੰਦੀ ਆ। ਐਂਡ ਵੰਸ ਅਗੇਨ ਜੋ ਇਹ ਵਨੈਸਾ ਤੁਸੀਂ ਦੇਖ ਰਹੇ ਹੋ, ਲੋ ਯੂ ਮਾਈਟ ਰੈਕਗਨਾਈਜ਼ ਵਨੈਸਾ ਫਰੋਮ ਇਫ ਯੂ ਮਾਈ ਏਜ। ਐਂਡ ਇੱਕ ਹੋਰ ਵੀ ਬਹੁਤ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਬਰੋਡਕਾਸਟਰ ਹੈਗੇ ਜੀ, ਜੂਲੀਆ ਸਵੇਰ ਨੂੰ ਉਹ ਸ਼ੋਅ ਕਰਦੀ ਹੁੰਦੀ, ਉਹਦੀ ਕਾਫੀ ਲੱਖਾਂ 'ਚ ਹੀ ਉਹਨਾਂ ਦੀ ਫੋਲੋਇੰਗ ਹੈਗੀ ਆ। ਉਹਨਾਂ ਨਾਲ ਵੀ ਜੀ ਮੇਰੀ ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ। ਹੁਣ ਦੇਖੋ ਗੱਲ ਇਹ ਆ ਕਿ ਤੁਹਾਡੇ ਮੂਹਰੇ ਬਹਿ ਕੇ ਤੁਹਾਡੀਆਂ ਪਸੰਦ ਦੀਆਂ ਗੱਲਾਂ ਕਹਿਣਾ ਬਹੁਤ ਸੌਖਾ ਹੈ ਜਾਂ ਬਹੁਤ ਸੌਖਾ ਹੈ ਨਾ। ਜਿੱਥੇ ਸਾਡੀ ਜਾਣ ਪਛਾਣ ਆ ਇੰਨੇ ਚਿਰ ਦੀ, ਹੈ ਨਾ, ਮੈਨੂੰ ਪਤਾ ਤੁਹਾਡੇ ਸੁਭਾਅ ਕਿੱਦਾਂ ਨੇ, ਤੁਹਾਨੂੰ ਪਤਾ ਮੇਰੇ ਸੁਭਾਅ ਕਿੱਦਾਂ ਦਾ। ਜਿੱਥੇ ਤੁਹਾਨੂੰ ਪਤਾ ਕਿ ਇਨਵਾਇਰਨਮੈਂਟ ਹੌਸਟਾਈਲ ਆ ਨਾ, ਕਿ ਜਿੱਥੇ ਤੁਹਾਨੂੰ ਗਾਲਾਂ ਹੀ ਪੈਣੀਆਂ। ਕਿਉਂ ਜਦੋਂ ਮੈਂ ਇੱਦਾਂ ਦੇ ਇੰਟਰਵਿਊ ਦਿੰਦਾ ਨਾ ਗੋਰਿਆਂ ਦੇ ਚੈਨਲ 'ਤੇ, ਮੈਨੂੰ ਕੋਈ ਸ਼ੋਭਾ ਨਹੀਂ ਦਿੰਦਾ, ਅਕਲਮੰਦ ਦਿੰਦੇ ਸ਼ੋਭਾ, ਪਰ ਜਿਹੜੇ ਜ਼ਿਆਦਾ ਰੇਸਿਸਟ ਲੋਕ ਆ ਉਹ ਤਾਂ ਗਾਲਾਂ ਹੀ ਕੱਢਦੇ ਆ ਟਵਿੱਟਰ 'ਤੇ। ਉਹ ਤਾਂ ਮੈਨੂੰ ਕਹਿੰਦੇ ਕਿ ਤੂੰ ਵੀ ਆ ਇੰਡੀਆ ਜੇ ਤੈਨੂੰ ਰਵਾਂਡਾ ਭੇਜੀਏ। That's how blatant it is. You're not one of us. You're a migrant as well. When I'm born here, ਇੱਕ ਤਾਂ ਕਹਿੰਦਾ ਜੀ ਜਿੱਥੋਂ ਤੂੰ ਆਇਆ ਉੱਥੇ ਵੜ ਜਾ। ਮੈਂ ਕਿਹਾ ਮੈਂ ਤਾਂ ਰਾਮਫੋਰਡ ਜੰਮਿਆ, ਉੱਥੇ ਚੱਲ ਜਾਵਾਂ। ਸੋ ਮਤਲਬ ਇੱਥੇ ਬੋਰਨ ਹੋਣ ਦੇ ਬਾਵਜੂਦ ਵੀ ਫਿਰ ਵੀ ਲੋਕ ਇੰਨੀ ਨਫ਼ਰਤ ਰੱਖਦੇ ਆ, ਇੰਨਾ ਫਰਕ ਰੱਖਦੇ ਆ। ਔਰ ਇਕੱਲੇ ਇਸ ਮੁਲਕ ਵਿੱਚ ਨਹੀਂ, ਸਾਰੇ ਮੁਲਕਾਂ 'ਚ ਆਹੀ ਦੇਖ ਲਓ। ਈਵਨ ਤੁਸੀਂ ਆਪਣੇ ਮੁਲਕ ਚੱਲ ਜਾਓ ਇੰਡੀਆ, ਉੱਥੇ ਨਫ਼ਰਤ ਘੱਟ ਆ। ਸਭ ਤੋਂ ਜ਼ਿਆਦਾ ਮੈਂ ਕਹਿੰਦਾ ਉੱਥੇ ਨਫ਼ਰਤ, ਇਹ ਤਾਂ ਰੰਗ ਦੇ ਫਰਕ 'ਤੇ ਨਫ਼ਰਤ ਕਰਦੇ ਆ, ਉੱਥੇ ਤਾਂ ਜਾਤ ਪਾਤ ਦੇ ਨਾਂ 'ਤੇ ਨਫ਼ਰਤ ਹੁੰਦੀ ਆ। ਇੰਨੇ ਸਾਲਾਂ ਤੋਂ ਦਲਿਤਾਂ ਨਾਲ ਕੀ ਹੋ ਰਿਹਾ? ਮਾੜਾ ਹੀ ਹੋ ਰਿਹਾ। ਰੰਗ ਤਾਂ ਇੱਕੋ ਹੀ ਆ, ਖੂਨ ਵੀ ਇੱਕੋ ਹੀ ਆ, ਬੋਲੀ ਵੀ ਇੱਕੋ ਹੀ ਆ ਬਸ। ਸੋ ਇਹ ਜੋ ਨਫ਼ਰਤ ਦੀ ਪੋਲੀਟਿਕਸ ਆ ਨਾ, ਇਹ ਇਸ ਵੇਲੇ ਵਿਕ ਰਹੀ ਆ। ਅਤੇ ਜਿੱਥੇ ਨਫ਼ਰਤ ਦੀ ਪੋਲੀਟਿਕਸ ਵਿੱਚ ਤੁਸੀਂ ਜਾਣਾ, it's hard, it's tough. I'm telling you, no wonder I'm fooling you. Like you look at the comments and then, you know, obviously it affects you. But someone has got to make the fight. Someone's got to make a stand. ਸੱਚਾਈ ਲਈ ਕਹਿੰਦੇ ਆ ਨਾ, ਕਿਸੇ ਨੂੰ ਤਾਂ ਸਟੈਂਡ ਲੈਣਾ ਹੀ ਪੈਣਾ।
ਤਾਂ ਸੱਚ ਲਈ ਹੈ ਨਾ, ਸੱਚ ਸੱਚੇ ਹੀ ਰਹਿੰਦਾ। ਭਾਵੇਂ ਇੱਕ ਬੰਦਾ ਖੜਾ ਹੋਵੇ ਸੱਚ ਦੇ ਪਕਸ਼, ਉਹ ਭਾਵੇਂ ਤੁਹਾਡੇ ਖਿਲਾਫ ਲੱਖਾਂ ਹੀ ਖੜੇ ਹੋਣ, ਪਰ ਸੱਚ ਨੇ ਤਾਂ ਸੱਚੇ ਹੀ ਰਹਿਣਾ। ਔਰ ਝੂਠ ਦੇ ਪੱਖ 'ਚ ਭਾਵੇਂ ਲੱਖਾਂ ਹੀ ਖੜ ਜਾਣ ਤਾਂ ਝੂਠ ਝੂਠ ਹੀ ਰਹਿੰਦਾ। ਸੋ ਜਿਹੜੇ ਸੱਚ ਦੀ ਆਵਾਜ਼ ਵਿੱਚ ਆਪਾਂ, ਮੈਂ ਇਹ ਨਹੀਂ ਕਿ ਇੱਥੇ ਐਸੇ ਹੀ ਤੁਹਾਡੇ ਸਾਹਮਣੇ ਬੋਲ ਕੇ ਸੱਚ ਬੋਲਦਾ, ਪਰ ਮੈਂ ਉੱਥੇ ਵੀ ਜਾਂਦਾ ਜਿੱਥੇ ਗੋਰੇ ਵੀ ਨਹੀਂ ਸੱਚ ਸੁਣਨਾ ਚਾਹੁੰਦੇ, ਪਰ ਉਹਨਾਂ ਨੂੰ ਸੱਚ ਸਮਝਾ ਕੇ ਆਉਣਾ, ਉਹਨਾਂ ਨੂੰ ਦੱਸ ਕੇ ਆਉਣਾ, ਭਾਵੇਂ ਗਾਣਾ ਹੀ ਪੈਣ, ਡਜ਼ਨਟ ਮੈਟਰ। ਸੋ ਸਾਡਾ ਫਰਜ਼ ਬਣਦਾ ਲੋਕਾਂ ਨੂੰ ਐਜੂਕੇਟ ਕਰਨਾ। ਲੋਕ ਐਜੂਕੇਟਡ ਨਹੀਂ ਹੈਗੇ, ਜਿਨ੍ਹਾਂ ਦੇ ਦਿਲ 'ਚ ਨਫ਼ਰਤ ਆ ਨਾ, ਉਹ ਪੜ੍ਹੇ ਲਿਖੇ ਇਨਸਾਨ ਨਹੀਂ। ਇਹਦਾ ਹੱਲ ਇਹੀ ਆ ਕਿ ਐਜੂਕੇਟ ਕਰੀਏ ਆਪਾਂ ਪਬਲਿਕ ਨੂੰ, ਅਤੇ ਐਜੂਕੇਸ਼ਨ ਦੇ ਨਾਲ ਹੀ ਸਾਰਾ ਕੁਛ ਵੱਧਦਾ ਹੈ। ਤੁਹਾਡੀ ਸੋਚਣੀ ਵੱਧਦੀ ਆ, ਤੁਹਾਨੂੰ ਇਹ ਚੀਜ਼ਾਂ ਤੋਂ ਉੱਤੇ ਉੱਠਦੇ ਆ, ਤੁਹਾਨੂੰ ਪੋਲੀਟਿਕਸ ਦੀ ਸਮਝ ਆਉਂਦੀ ਹੈ ਕਿ ਕਿੱਦਾਂ ਚੱਲਦੀ ਹੈ ਦੁਨੀਆ, ਤੁਹਾਨੂੰ ਪਤਾ ਲੱਗਦਾ ਜੀ ਕਿ ਐਟੀਟਿਊਡਸ ਕੀ ਆ। It doesn't matter what the question is, the answer is always education. ਚਲੋ ਜੀ, ਮੈਂ ਤੁਹਾਨੂੰ ਇੱਕ ਹੋਰ ਕਲਿੱਪ ਦਿਖਾ ਦਾਂ। Do you think this law will actually get through the legal routes, the legal challenges, whether internationally or in British courts? It's a very risky play. I don't think you can ban anybody from claiming asylum. That goes against all the conventions you've signed. And indeed, already we've got contradictory language. So we're going to ban people from claiming asylum, yet we're going to detain them while their claim is processed. So either you're going to accept that claim and process it, or you're going to ban people and say you can't claim asylum. That in itself is a contradiction. No, but isn't the process? The process is, are you claiming asylum? Right, but did you come in by a channel dinghy? Yeah, well then you can't claim because the law now says you can't do that. But then who are we going to detain? Because if 50,000 people are coming by small boats, are we going to turn them around? Where are we going to send them? We don't have return agreements. We have return agreements with 6 to 7 countries. We've had 6 years since Brexit to negotiate return agreements. France, Belgium, Spain, Denmark, Sweden have blatantly said to our face, we're not signing any return agreements. You can't send them back here. We can't send them back to the country they've come from unless we've decided their claim. And in the meantime, we're going to detain them. Up to 50,000 people we're going to detain? No, that's the thing. I don't know how big those RAF bases are they're planning to buy. I'm not sure they're that big. We're currently seeing our taxpayers' money spending the best part of £3 billion on hotels, 2, 3, 4, even 4-star hotels around the country being booked by the Home Office to pay for their accommodation and looking, for months, possibly years on end. Asylum seekers not being allowed to work. But isn't part of the argument here that it won't be 45,000 as we've had in the last year? It won't be the 100,000 the worst predictions are saying for this year, because if you know you're not living in a hotel and able to go and work in the black market, you're going to probably, as is currently at the time the state of affairs, probably get asylum and therefore be able to stay here legally. If you are going to be put in a basically what to all intents and purposes is a prison camp, and then you're going to be deported in a few weeks' time, people just simply won't come. It's the deterrence effect. So, yes, there will be people this has to happen to, but the idea, presumably, is that as soon as you see pictures of this footage of these camps, as soon as people know that they're being deported, you see those plane loads go off, people have got smartphones on those beaches in Calais. Why are you spending $5,000 paying a people smuggler to get you on a dinghy to go and sit in a prison camp in Essex or Lincolnshire, and then be deported to Rwanda or back? It won't be worth. It won't be worth the journey. Let me answer that. Okay, the people who make the money out of this are the people smugglers. They're not going to be deterred either way by any of this. People smuggling makes more money than drug smuggling. We know that. Yeah. There's nothing in this legislation about stopping the gangs. If you want to stop drug dealing, you don't lock up the drug users and hope that drug dealers stop. You go and get the drug dealers. There's nothing about that at all. Well, hold on a minute. We were discussing earlier. I mean, this is something that Vet Cooper for Labour, keeps saying you need to be going after the people traffickers. As you said, there is so much money to be made. You could lock up every single people smuggler who is working today, and tomorrow another few hundred will pop up. There will be people who will turn up to do it. Julia, you can't even get the ones that have been operating from the same coast for the last 20 years, from Calais, sending them to the Kent coast. You know the routes. We know where they are. No, I know, but I'm saying, and we don't arrest them. But even if we did, someone else would pop up tomorrow. Well, the key is the deterrent would be locking up the people smugglers, surely, and putting them in jail for life. That's more of a deterrent. Why don't we do that?
We should do. We've got the SAS, we've got elite units, we've got MI5, we've got the intelligence. We should be working with a joint operation with France and Europe to stop these gangs. These gangs are about 20 steps ahead of us. The other thing is, which this government won't explain, is why Labour in 2008 and 2009, despite the Human Rights Act being enforced in 2002, despite there being lawyers around for 50, 60 years, were sending back 60,000 people a year, and why that has dwindled to enforced removals of last year to between 2,000 to 3,000. Even in 2015, before Brexit, we only enforcedly removed 5,000 people. Now that has gone down since Labour times. Actually, we sit here, and a lot of this party, Conservative Party, says that Labour were soft on immigration. The figures tell a different story. Labour were sending back a lot more people. So what happened? What? ਹਾਂਜੀ ਸੋ ਇਦਾਂ ਬਹਿਸ ਹੁੰਦੀ ਹੈ ਜੀ ਇਦਾਂ ਗੋਰੇ ਮੋਰੇ ਪੈਂਦੇ ਆ ਆਦਾਂ ਤੁਹਾਨੂੰ ਨੌਲੇਜ ਚਾਹੀਦੀ ਹੈ ਠਾ ਠਾ ਕਰਕੇ ਜਵਾਬ ਚਾਹੀਦੇ ਤੁਹਾਨੂੰ ਔਰ ਇਹ ਵੀ ਨਹੀਂ ਦੱਸਦੇ ਤੁਹਾਨੂੰ ਜਦੋਂ ਲਾਈਵ ਲੈਂਦੇ ਆ ਕਿ ਆਪਾਂ ਕਿਹੜੇ ਸਵਾਲ ਪੁੱਛਣੇ ਆ ਤਾਂ ਤੁਹਾਨੂੰ ਘੇਰਨ ਦੀ ਕੋਸ਼ਿਸ਼ ਕਰਦੇ ਆ ਸੋ ਅਕਸਰ ਇਹਦੀ ਚੀਜ਼ਾਂ ਦੀ ਤਿਆਰੀ ਕਰਨੀ ਪੈਂਦੀ ਆ ਤੇ ਆ ਤੁਹਾਡੇ ਹਰਜਾਪ ਦਾ ਹੁਣ ਲੈਵਲ ਐਨ ਗੋਰਿਆਂ ਵਾਲਾ ਹੋ ਗਿਆ ਹੁਣ ਤਾਂ ਜੀ ਪੁੱਛੋ ਨਾ ਜੀ ਬਸ ਸਾਰੇ ਹਾਕਾਂ ਪੈਂਦੀਆਂ ਸਾਰੇ ਪਾਸੇ ਪਰ ਆਪਾਂ ਫਿਰ ਵੀ ਫਰਾਈਡੇ ਆਉਂਦੇ ਆ ਕਿਉਂਕਿ ਆਪਾਂ ਨੂੰ ਲਗਾਇਆ ਪਿਆਰ ਆ ਜੇ ਹੋਰ ਕੋਈ ਹੁੰਦਾ ਉਹਨੂੰ ਕਹਿਣਾ ਯਾਰ ਗੋਰਿਆਂ ਦੇ ਚੈਨਲ ਆਉਂਦਾ ਮੈਂ ਇੱਥੇ ਦੇਸੀ ਚੈਨਲ ਕਿਉਂ ਆਉਂਦੇ ਆ ਲੋਕ ਤਾਂ ਜੀ ਆ ਮਾੜੇ ਰੇਡੀਓ 'ਤੇ ਆ ਜਾਣ ਤਾਂ ਧੌਣ 'ਚ ਕੀਲਾ ਆ ਜਾਂਦਾ ਅੜ ਜਾਂਦਾ ਪਰ ਆਪਾਂ ਜੋ ਕਰ ਰਹੇ ਹਾਂ ਹਾਲੇ ਕਿ ਮੈਨੂੰ ਇਹ ਬਹਿਸ ਕਰਕੇ ਮੈਨੂੰ ਤਾਂ ਕੋਈ ਫਾਇਦਾ ਨਹੀਂ ਮੈਨੂੰ ਉਹ ਪੈਸੇ ਤਾਂ ਦਿੰਦੇ ਨਹੀਂ ਉਸ ਚੀਜ਼ 'ਤੇ ਨਾ ਹੀ ਜਿਹੜੇ ਆ ਵੋਟਾਂ 'ਚ ਆ ਰਹੇ ਉਹ ਮੇਰੇ ਗਾਹਕ ਆ ਹੈ ਨਾ ਅਤੇ ਕਿਉਂਕਿ ਪੰਜਾਬੀ ਤਾਂ ਬਹੁਤ ਥੋੜ੍ਹੇ ਆਉਂਦੇ ਆ ਜ਼ਿਆਦਾ ਵੀਜ਼ਿਆਂ 'ਤੇ ਆਉਂਦੇ ਆ ਪਰ ਫਿਰ ਵੀ ਜਿਹੜੇ ਲੋਕਾਂ ਦੀ ਕੋਈ ਆਵਾਜ਼ ਨਹੀਂ ਅਤੇ ਆਪਾਂ ਨੂੰ ਉਹਨਾਂ ਦੀ ਆਵਾਜ਼ ਬਣਨਾ ਚਾਹੀਦਾ ਕਿ ਕੱਲ੍ਹ ਨੂੰ ਇਹਨਾਂ ਨਾਲ ਇਹ ਕਰੂਗੇ ਸ਼ੁਰੂਆਤ ਇੱਦਾਂ ਕਰਦੇ ਜੀ ਜੋ ਇਹਨਾਂ ਦੀ ਪਾਲਿਸੀ ਹੁੰਦੀ ਹਰ ਜੋ ਤੁਹਾਨੂੰ ਪੋਲੀਟਿਕਸ ਦਾ ਲੈਸਨ ਦੱਸ ਦਿੰਦਾ ਇੰਡੀਆ ਵਿੱਚ ਵੀ ਆਹੀ ਚੀਜ਼ ਆ ਆਪਣੇ ਮੁਲਕਾਂ 'ਚ ਜਰਮਨੀ ਵਿੱਚ ਵੀ ਆਹੀ ਚੀਜ਼ ਸੀਗੀ ਇਹਨਾਂ ਨੇ ਜੀ ਇੱਕ ਗਰੁੱਪ ਨੂੰ ਪਹਿਲਾਂ ਟਾਰਗੇਟ ਕਰਨਾ ਤੁਹਾਨੂੰ ਕਹਿਣਾ ਕਿ ਜੀ ਤੁਹਾਨੂੰ ਇਹ ਗਰੁੱਪ ਤੋਂ ਖਤਰਾ ਆ ਗਰੀਬ ਨੂੰ ਗਰੀਬ ਦੇ ਨਾਲ ਲੜਾਉਣਾ ਤੁਹਾਨੂੰ ਕਹਿਣਾ ਤੁਹਾਡੀ ਗਰੀਬੀ ਦਾ ਕਾਰਨ ਇਹ ਆ ਆ ਜਿਹੜੇ ਲੋਕ ਬਾਹਰੋਂ ਆਏ ਆ ਜਾਂ ਇਹ ਤੁਹਾਡੇ ਵਰਗੇ ਨਹੀਂ ਲੋਕ ਫਰਜ਼ ਕਰੋ ਹੁਣ ਜਿਹੜੇ ਮਾਈਗਰੈਂਟ ਆਉਂਦੇ ਆ ਤੁਹਾਨੂੰ ਇਹ ਦੱਸਿਆ ਜਾਣਾ ਕਿ ਤੁਹਾਡੀ ਗਰੀਬੀ ਦਾ ਕਾਰਨ ਇਹ ਆ ਇਹ ਤੁਹਾਡੀਆਂ ਜੋਬਾਂ ਲੈਂਦੇ ਆ ਇਹ ਤੁਹਾਡੇ ਪੈਸੇ ਲੈਂਦੇ ਆ ਇਹ ਤੁਹਾਡੇ ਬੱਚਿਆਂ ਦੀ ਸਕੂਲ ਦੀ ਜਗ੍ਹਾ ਲੈਂਦੇ ਆ ਇਹ ਤੁਹਾਡੇ ਹਸਪਤਾਲ ਇਹਨਾਂ ਨੇ ਕਰ ਦਿੱਤੇ ਇਹ ਗੱਲ ਕਦੇ ਨਹੀਂ ਮੰਨਦੇ ਇਹ ਕਿ ਇਹਨਾਂ ਨੇ ਜੋ ਪੈਸੇ ਸੀਗੇ ਜੋ ਲਾਉਣੇ ਚਾਹੀਦੇ ਸੀ ਸਹੀ ਉਹ ਤਾਂ ਇਹਨਾਂ ਨੇ ਆਪਣੇ ਮਿੱਤਰਾਂ ਨੂੰ ਵੰਡ ਦਿੱਤੇ ਇਹਨਾਂ ਨੇ ਬਿਲੀਅਨਸ ਪਾਉਂਡ ਜੋ ਹੈਗੇ ਆ ਆਪਣੇ ਮਿੱਤਰਾਂ ਨੂੰ ਦੇ ਦਿੱਤੇ ਪੀਪੀ ਫਰਾਡ ਵਿੱਚ ਮਾਸਕ ਬਣਾਉਣ ਲਈ ਮਾਸਕ ਪੂਸ ਤਾਂ ਬਣੇ ਕੁਛ ਵੀ ਨਹੀਂ ਉਹ ਮਿਲੀਅਨਸ ਲੈ ਕੇ ਭੱਜ ਗਏ ਉਹਨਾਂ ਨੇ ਸ਼ਿਪਾਂ ਲੈ ਲਈਆਂ ਬੋਟਾਂ ਲੈ ਲਏ ਘਰ ਲੈ ਲਏ ਉਹ ਪੈਸਾ ਸਾਡਾ ਸੀਗਾ ਪਬਲਿਕ ਦਾ ਉਹ ਲੱਗਣਾ ਸੀ ਸਕੂਲਾਂ ਦੇ ਵਿੱਚ ਰੋਡਾਂ ਦੇ ਵਿੱਚ ਬੱਚਿਆਂ ਦੀ ਐਜੂਕੇਸ਼ਨ ਦੇ ਉੱਤੇ ਪਰ ਇਹ ਕਹਿ ਰਹੇ ਕਿ ਨਹੀਂ ਉਹਨਾਂ ਨਾਲ ਦੇਖੋ ਜਿਹੜਾ ਡੋਂਕੀ ਲਾ ਕੇ ਕੋਈ ਵੀ ਆਉਂਦਾ ਜਾਂ ਜਿਹੜਾ ਕੋਈ ਵੀ ਮਾਈਗਰੈਂਟ ਆਇਆ ਉਹ ਤੁਸੀਂ ਵੀ ਆਏ ਉਹਨਾਂ 'ਚੋਂ ਆਪਾਂ ਭੁੱਲੀਏ ਨਾ ਤੁਸੀਂ ਕੀ ਲੈ ਕੇ ਆਏ ਸੀ ਇੱਕ ਸ਼ਰਟ ਲੈ ਕੇ ਆਏ ਸੀ ਇੱਕ ਪੈਂਟ ਲੈ ਕੇ ਆਏ ਸੀ ਸਾਡੀ ਬੀਬੀਆਂ ਇੱਕ ਸੂਟ ਲੈ ਕੇ ਆਈਆਂ ਸੀ ਆਹੀ ਲੈ ਕੇ ਆਏ ਸੀ ਰਜਵਾੜੇ ਤਾਂ ਕੋਈ ਸੀਗੇ ਨਹੀਂ ਉਹ ਵੀ ਆਹੀ ਲੈ ਕੇ ਆਉਂਦੇ ਆ ਪਰ ਇਹਨਾਂ ਨੇ ਉਸ ਵੇਲੇ ਤੁਹਾਨੂੰ ਚੇਤਾ ਜਦੋਂ ਤੁਸੀਂ ਆਏ ਆ 1960-70 'ਚ ਗੋਰਿਆਂ ਨੂੰ ਉਸ ਵੇਲੇ ਇਹਨਾਂ ਨੇ ਉਸ ਵੇਲੇ ਇਹੀ ਕਿਹਾ ਸੀ ਕਿ ਇਹ ਬਾਹਰੋਂ ਆਏ ਲੋਕ ਤੁਹਾਡੇ ਲਈ ਖਤਰਾ ਆ ਤਾਂ ਉਹਦੇ 'ਚ ਰੇਸਿਜ਼ਮ ਫੈਲ ਗਈ ਹੁਣ ਇਹ ਤੁਹਾਨੂੰ ਆਹ ਦੱਸ ਰਹੇ ਕਿ ਜੀ ਆਹ ਕਰ ਰਹੇ ਆਪਸ ਵਿੱਚ ਵੰਡ ਪਾਉਣ ਨੂੰ ਤਾਂ ਕਿ ਤੁਸੀਂ ਜੋ ਇਹ ਹੇਰਾ ਫੇਰੀਆਂ ਕਰਦੇ ਉਹ ਨਾ ਫੜੋ ਔਰ ਉਹ ਬਾਹਰ ਆ ਰਹੀਆਂ ਜਦੋਂ ਵੀ ਇਹਨਾਂ ਦਾ ਕੋਈ ਸਕੈਂਡਲ ਆਉਂਦਾ ਇਹ ਕਹਿੰਦਾ ਉਹ ਮਾਈਗਰੈਂਟ ਵੱਲ ਦੇਖੋ ਇੰਡੀਆ ਵਿੱਚ ਵੀ ਆਹੀ ਚੀਜ਼ ਆ ਇੰਡੀਆ ਵਿੱਚ ਇੱਕ ਮਾਈਨੋਰਿਟੀ ਨੂੰ ਪਿਕ ਕਰਕੇ ਇਹ ਕਹਿ ਦਿੰਦੇ ਜੀ ਕਿ ਤੁਸੀਂ ਇਹ ਤੁਹਾਨੂੰ ਖਤਰਾ ਆ ਸਾਡੀ ਕੌਮ ਕੋ ਖਤਰਾ ਹੈ ਆਹੀ ਕਹਿੰਦੇ ਸਾਡੀ ਮਜ਼ਹਬ ਨੂੰ ਖਤਰਾ ਆ ਭਾਵੇਂ ਉਹ ਸਿੱਖਾਂ ਤੋਂ ਹੋਣ ਭਾਵੇਂ ਕ੍ਰਿਸ਼ਨਾ ਤੋਂ ਹੋਣ ਭਾਵੇਂ ਮੁਸਲਮਾਨਾਂ ਤੋਂ ਮੈਜੋਰਿਟੀ ਕਹਿੰਦੀ ਹੈ ਜੀ ਕਿ ਆਹ ਖਤਰਾ ਹੈਗਾ ਆ ਰਾਈਟ ਮੈਜੋਰਿਟੀ ਜੋ ਕਰੀ ਜਾਵੇ ਕੋਈ ਪ੍ਰੋਬਲਮ ਨਹੀਂ ਹੈ ਨਾ ਹਾਲੇ ਕਿ ਸਭ ਤੋਂ ਜ਼ਿਆਦਾ ਪਾਪ ਤਾਂ ਮੈਜੋਰਿਟੀ ਕਰੂ ਕਿ ਉਹਨਾਂ ਦੇ ਨੰਬਰ ਜ਼ਿਆਦਾ ਹੈ ਤੁਸੀਂ ਦੱਸੋ 100 ਬੰਦੇ ਹੋਣ 5 ਇੱਕ ਤਰ੍ਹਾਂ ਦੇ ਹੋਣ 95 ਇੱਕ ਤਰ੍ਹਾਂ ਦੇ ਹੋਣ ਖਤਰਾ 5 ਨੂੰ ਆ ਜਾਂ 95 ਨੂੰ ਆ
ਖਤਰਾ ਤਾਂ 5 ਨੂੰ ਹੈ ਨਾ, ਪਰ ਰਿਵਰਸ ਐਂਗਲ ਕਿੱਦਾਂ ਮਾਰਦੇ ਆ ਕਿ ਜੀ ਤੁਹਾਨੂੰ ਖਤਰਾ ਆ, ਉਹਨਾਂ ਨੂੰ ਏਲੀਏਨੇਟ ਕਰਨ ਨੂੰ ਸਾਰੇ ਇਕੱਠੇ ਕਰਕੇ। ਫਿਰ ਪਤਾ ਕੀ, ਜਦੋਂ ਉਹਨਾਂ ਨੇ ਖਤਮ ਹੋ ਜਾਣਾ, ਫਿਰ ਇਹਨਾਂ ਨੇ ਫਿਰ ਤੁਹਾਡੇ ਤੇ ਆਪਸ ਵਿੱਚ ਆਉਣਾ, ਫਿਰ ਕਹਿਣਾ ਨਹੀਂ ਜੀ ਆਪਾਂ ਉੱਚੀ ਜਾਤ ਦੇ ਹਾਂ, ਤੁਸੀਂ ਨੀਵੀਂ ਜਾਤ ਦੇ ਆ, ਤੇ ਤੁਸੀਂ ਨਹੀਂ ਸਾਡੇ ਨਾਲ ਰਲ ਸਕਦੇ। ਫਿਰ ਤੁਹਾਡੇ ਤੇ ਉਹੀ ਅਤਿਆਚਾਰ ਕਰਨੇ ਜੋ ਅੱਗੇ ਕੀਤੇ ਇਹਨਾਂ ਨੇ। ਐਕਚੁਅਲੀ ਤੁਸੀਂ ਦੇਖਿਆ ਜਾਵੇ, ਦਲਿਤਾਂ ਤੇ ਜਿਹੜੇ ਆਪਾਂ ਸ਼ਡਿਊਲ ਕਾਸਟ ਕਹਿ ਦਿੰਦੇ ਹਾਂ, ਸਭ ਤੋਂ ਜ਼ਿਆਦਾ ਜ਼ੁਲਮ ਕਿਹਨ ਕੀਤਾ? ਸਭ ਤੋਂ ਜ਼ਿਆਦਾ ਜ਼ੁਲਮ ਸਿੱਖਾਂ ਨੇ, ਕ੍ਰਿਸਚਨਾਂ ਨੇ, ਮੁਸਲਮਾਨਾਂ ਨੇ ਤਾਂ ਨਹੀਂ ਕੀਤਾ। ਉਹ ਤਾਂ ਜਾਤ ਪਾਤ 'ਚ ਬਿਲੀਵ ਨਹੀਂ ਕਰਦੇ, ਉਹਨਾਂ ਦੇ ਆਪਣੇ ਹੀ ਲੋਕਾਂ ਨੇ ਕੀਤਾ ਹੈ। ਜੋ ਨਸਲ ਹੁੰਦੀ ਆ, ਦੈਟਸ ਟਰੂ ਇਜ਼ਨਟ ਇਟ। ਹੁਣ ਆਪਾਂ ਜਿਹੜੇ ਦੇਸ਼ਾਂ 'ਚੋਂ ਇਹ ਲੋਕ ਭੱਜ ਕੇ ਆਉਂਦੇ ਆ, ਭਾਵੇਂ ਈਰਾਨ, ਇਰਾਕ ਵਗੈਰਾ, ਇਹਨਾਂ ਨੂੰ ਬਾਹਰਲੇ ਬੰਦਿਆਂ ਨੇ ਤਾਂ ਨਹੀਂ ਤੰਗ ਕੀਤਾ, ਇਹਨਾਂ ਦੇ ਖੁਦ ਦੇ ਆਪਣੇ ਲੋਕਾਂ ਨੇ ਤੰਗ ਕੀਤਾ, ਤਾਂ ਭੱਜੇ ਆਉਂਦੇ ਆ। ਆਪਾਂ ਮੁਲਕਾਂ ਤੋਂ ਕਿਉਂ ਆਏ ਭੱਜ ਗਏ? ਗਰੀਬੀ ਕਰਕੇ ਆਏ ਆ। ਸਾਨੂੰ ਭਾਵੇਂ ਆਪਾਂ ਸਿੱਖ ਆ, ਹਿੰਦੂ ਆ, ਮੁਸਲਮਾਨ ਆ, ਈਸਾਈ ਆ, ਇੱਡਾ ਸੁਮਰਾ ਆਪਾਂ ਇੰਡੀਆ ਕਿਉਂ ਛੱਡਿਆ? ਦੁਖੀ ਸੀ ਤਾਂ ਹੀ ਛੱਡਿਆ, ਸਿੰਪਲ ਜੀ ਗੱਲ ਆ। ਪਰ ਇੱਥੇ ਆ ਕੇ ਇੱਦਾਂ ਦੀ ਦੇਸ਼ ਭਗਤੀ ਆਉਂਦੀ ਆ ਨਾ। ਪਰ ਜੇ ਮੈਂ ਕਹਿ ਦੇਵਾਂ ਚਲੋ ਜੀ ਤੁਹਾਡਾ ਪਾਸਪੋਰਟ ਇੰਗਲੈਂਡ ਵਾਲਾ ਪਾੜ ਦਿੰਦੇ, ਤੁਸੀਂ ਇੰਡੀਆ ਚਲੋ, ਫੇਰ ਨਹੀਂ ਕੋਈ ਮੋਹਰੇ ਆਉਂਦਾ ਹੈ। ਮੇਰਾ ਭਾਰਤ ਮਹਾਨ, ਪਰ ਹमें वहाँ रहना ना पड़े, ये है हमारा मंत्र। ਆ ਸਾਡਾ ਮੰਤਰ। ਆਪਣਾ ਪੰਜਾਬ ਹੋਵੇ ਪਰ ਜਾਣਾ ਨਾ ਪਵੇ ਸਾਨੂੰ, ਰਹਿਣਾ ਨਾ ਪਵੇ 2 ਹਫ਼ਤਿਆਂ ਤੋਂ ਵਾਧੂ ਸਾਨੂੰ। ਇਹੀ ਹੁੰਦਾ, ਇਹੀ ਦੇਸ਼ ਭਗਤੀ ਹੁੰਦੀ ਆ। ਮੇਰਾ ਵਤਨ ਜੀ ਪਾਕਿਸਤਾਨ ਹੈ ਨਾ, ਪਰ ਜੇ ਰਹਿਣ ਨੂੰ ਕਹੋ ਨਹੀਂ ਜੀ ਨਹੀਂ, ਅਸਾਈਲਮਾਂ ਮੰਗ ਕੇ ਤਾਂ ਆਪਾਂ ਬਦਨਾਮ ਕੀਤਾ ਪਿਆ ਦੇਸ਼ ਨੂੰ। ਸੋ ਆਹ ਜੋ ਆਪਾਂ ਇੱਥੇ ਆ ਕੇ ਦੇਸ਼ ਭਗਤੀ ਦਾ ਪੜ੍ਹਦੇ ਆ ਨਾ ਮੰਤਰ, ਇਹ ਬੜਾ ਦੋਗਲਾ ਆ। ਆਪਾਂ ਨੂੰ ਐਡਮਿਟ ਕਰਨਾ ਚਾਹੀਦਾ ਜੀ ਸਾਡੇ ਦੇਸ਼ ਵਿੱਚ ਕਮੀਆਂ, ਤਾਂ ਆਪਾਂ ਆਏ ਆ। ਸਾਨੂੰ ਫਰੀडम ਨਹੀਂ ਮਿਲਦੀ ਸੀ, ਸਾਨੂੰ ਇਕੁਆਲਿਟੀ ਨਹੀਂ ਮਿਲਦੀ। ਔਰ ਇਹੀ ਚੀਜ਼ ਐਸ ਗੌਰਮੈਂਟ ਦੇਖਦੀ ਆ ਤਾਂ ਉਹਦੀ ਨਕਲ ਕਰਦੀ ਆ। ਇਹੀ ਚੀਜ਼ ਹਿਟਲਰ ਨੇ ਜੂਆਂ ਨਾਲ ਕੀਤੀ ਸੀ, ਤਾਂ ਲੱਖਾਂ ਮਾਰ ਦਿੱਤੇ, ਲੱਖਾਂ ਕੀ ਮਿਲੀਅਨਸ ਵਿੱਚ ਮਾਰ ਦਿੱਤੇ, ਵਿੱਚੇ ਹੀ ਬੱਚੇ, ਵਿੱਚੇ ਹੀ ਔਰਤਾਂ। ਜਿਹੜੀਆਂ ਨਫ਼ਰਤ ਦੀ ਪੋਲਿਟਿਕਸ ਆ ਜੀ, ਇਹਨੂੰ ਸਮਝੋ, ਇਹਨੂੰ ਹਟਾਓ। ਤੇ ਇੱਥੇ ਆਪਾਂ ਸਾਰੇ ਜਿੰਨੇ ਵੀ ਹੈਗੇ ਆ ਨਾ, ਭਾਵੇਂ ਆਪਾਂ ਪਾਕਿਸਤਾਨੀ ਆ, ਭਾਵੇਂ ਇੰਡੀਅਨ ਆ, ਭਾਵੇਂ ਹਿੰਦੂ ਆ, ਸਿੱਖ, ਈਸਾਈ ਆ, ਹੈ ਨਾ, ਭਾਵੇਂ ਮੁਸਲਮਾਨ ਆ, ਆਪਾਂ ਇਹਨਾਂ ਲਈ ਤਾਂ ਬਾਹਰਲੇ ਬੰਦੇ ਹੀ ਆ। ਸੋ ਘੱਟੋ ਘੱਟ ਆਪਾਂ ਆਪਸ ਵਿੱਚ ਤਾਂ ਨਾ ਲੜੀਏ। ਅੱਜ ਦੀ ਦਿਹਾੜੀ ਜਿਹੜੀ ਵਿਸਾਖੀ ਆ ਜੀ, ਇੱਕ ਮਿਸਾਲ ਆ, ਇੱਕ ਮਿਸਾਲ ਆ ਜੀ ਕਿ ਖਾਲਸਾ ਪੰਥ ਨੂੰ ਬਣਾਇਆ ਗਿਆ ਅਤਿਆਚਾਰ ਦੇ ਖਿਲਾਫ ਲੜਨ ਲਈ, ਨਾ ਇਨਸਾਫੀ ਦੇ ਖਿਲਾਫ ਲੜਨ ਲਈ। ਇਹ ਨਹੀਂ ਕਿ ਇਕੱਲੇ ਮੁਸਲਮਾਨਾਂ ਦੇ ਖਿਲਾਫ। ਇਨਫੈਕਟ ਜਿੰਨੇ ਮੁਸਲਮਾਨਾਂ ਨਾਲ ਲੜਾਈਆਂ ਹੋਈਆਂ, ਉਨੀਆਂ 10ਵੇਂ ਪਾਤਸ਼ਾਹ ਦੀਆਂ ਪਹਾੜੀ ਰਾਜਿਆਂ ਨਾਲ ਵੀ ਹੋਈਆਂ, ਔਰ ਉਹ ਤਾਂ ਹਿੰਦੂ ਸੀ। ਇਨਸਾਫ ਸਾਨੂੰ ਕੋਈ ਵੀ ਕਰ ਸਕਦਾ ਸਾਡੇ ਤੇ, ਉਹ ਕੋਈ ਵੀ ਅਤਿਆਚਾਰ ਕਰੇ ਤਾਂ ਸਾਡਾ ਫਰਜ਼ ਬਣਦਾ ਕਿ ਆਪਾਂ ਆਵਾਜ਼ ਉਹਦੇ ਖਿਲਾਫ ਉਠਾਈਏ। ਜਿਹੜੇ ਆਪਾਂ ਨਾ ਇਨਸਾਫੀ ਦੇ ਸ਼ਿਕਾਰ ਹੋਏ ਪਏ ਨਾ, ਆਪਾਂ ਸਾਰਿਆਂ ਦੀ ਇੱਕੋ ਹੀ ਜਾਤ ਆ, ਆਪਾਂ ਸਾਰੇ ਇੱਕੋ ਰੰਗ ਦੇ ਆ। ਵੀ ਸ਼ੁੱਡ ਸਪੀਕ ਆ ਗਏ। ਅੱਜ ਦੀ ਦਿਹਾੜੀ ਦੀ ਇੱਕੋ ਹੀ ਤੁਸੀਂ ਚੀਜ਼ ਲੈ ਲਓ ਕਿ ਆਪਾਂ ਇਕੱਠੇ ਰਹਿਣਾ, ਰਲ ਮਿਲ ਕੇ ਰਹਿਣਾ, ਨਹੀਂ ਤਾਂ ਆਪਾਂ ਚੁਣੇ ਜਾਣਾ, ਐਨ ਰੋੜ ਦੇਣੇ ਆ ਇਹਨਾਂ ਨੇ ਅਲੱਗ ਅਲੱਗ ਕਰਕੇ। ਆਪਸ ਵਿੱਚ ਨਾ ਲੜੋ ਜੀ, ਸੇਵ ਕਰੋ ਆਪਣੇ ਆਪ ਨੂੰ। ਤਾਂ ਮੇਰੇ ਵੱਲੋਂ ਤੁਹਾਨੂੰ ਵਨਸ ਅਗੇਨ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।